الحمد لله الحمد لله رب العالمين والصلاة والسلام على رسول الكريم وعلى أما بعد فأعوذ بالله من الشيطان الرجيم بسم الله الرحمن الرحيم إنما يريد الله ليذهب عنكم الرجس أهل البيت ويطهركم تطهيرا صدق اللہ مولانا العظیم تھوڑا جا پورا آواز دے دیا فاتح کربلا شاہ سوار کربلا پروردہ اغوش رسالت نسل رسول اولاد رسول سیدنا امام عالی مقام سیدنا امام حسین رضی اللہ تعالی عنہ اور دیگر شہداء کربلا دی یاد اندر خراج تحسین پیش کرنے واسطے صدیاں تو پروگرام جاری نے اور قیامت تک رہنے اور ہر سال اگے نالوں زیادہ ہو رہے ہیں صرف ایتھے نہیں ہو رہے ملک پاکستان دے نہیں ہو رہے صرف اے باہر جاندے نے سرین صاحب پوچھو جتھے دنیا مک جاندی ہے میں خود ویکھیا ہے اتھے بھی لوگ محفلہ سجا کے ذکر حسین کر رہے ہیں اودی وجہ ہے کہ جنوں ایک بے ایمان کافر دی حکومت یزید کافر ہے ایو کافر ہے جنوں کافر کہنا بھی کفر دی تعریف ہے پلیت ایڈا ہے کہ انہوں کتا کہیے تو کتے دی تعریف ہے یہ دشمنی ہے اور میرے گھر کے ساتھ ہے شاید کوئی کتا بھی بول سکے تے میرے آکھے فدا حسین کتا آخلا ہے یزید نہ آخ جنہوں دا ظلم ودی حکومت ابن زیاد جیسے ودے درباری کتے شمر جیسے خنزیر یزیدی فوج جیسے اور نجس اور نطفہ بے تحقیق جدے ذکر نو ختم نہیں کر سکے او دے ذکر نو کسے میانے دی تقریر تے تحریر کی ختم کر سکتے ہیں سارے والے یا رسول اللہ یا رسول اللہ
बोलो सारे बोलो इस बात से वाकिफ है जमाने वाले, जिंदा है मोहम्मद के घराने वाले, मिट गए मिटते हैं मिट जाएंगे आखिर, हुसैन तेरा नाम मिटाने वाले। अल्लाह पाक के करम नाल तुसाएं तमाम कीता इंतजाम कीता, सुबह दे बैठे हो मेरे मुल्क का अजीम सरमाया अजीम सना खान और मेरी पसंद दा सना खान। अल्लाह पाक उम्र अंदर इज्जत अंदर शोहरत अंदर बरकत अता फरमाए। मेरी मुराद अजीजम खालिद हसनैन साहब ये दो तीन साल तो कह रहे सन टाइम ही नहीं सी मिलता पाया। मैं क्या हजूर की नाता सुना देने कि नाराज ही ना हो जाए, मैं क्या मैं आ रहा ये भी जरूर दसना खान। अल्लाह पाक तुहाडा एहतमाम कबूल फरमाए, सब की हाजरी कबूल फरमाए। हजरात कुछ बयान करने वास्ते मैं कुरान करीम चो चंद अल्फाज एज ए मौजू मुंतखिब किए और एक गल याद रखा जी, मैं शेखुल कुरान शेखुल हदीस मुदर्रस कोई मुफ्ती नहीं, एक वायदा कोशिश करना उन्हें तकरीर करने की। इन्हों मुफ्त ने यह बड़ी तड़ात को किसान पा देंगे, कोशिश करी दी है जितना अल्लाह पाक करम फरमाए तौफीक देवे उन्नी तकरीर हो जाती है, तो अज भी इंशाअल्लाह हो जाएगी। तुहाडे नाल इस इलाके च बेशुमार मरतबाया तुहाडे पिंड पहली दफा हाजिर होया, इक्को ही गुजारिश है जिन्ने मर्जी के नारे मार लो जिन्ने मर्जी के पैसे दे दो, मैं तुहाडे ते राजी नहीं होना। राजी उदों होवांगा जदों मेरी तकरीर तवज्जो नाल सुनोगे, ना तो मैं पैसे वास्ते तकरीर करना ते ना मैं वाहवा सुनने वास्ते करना। अल्लाह की इज्जत की कसम या इबादत समझ के करना या तबलीग समझ के करना। अल्लाह की बारगाह मैं दुआ की हुई है, इस नैन साहब जानते हैं तुम्हें पहली अर्ज़ किया करना कि मेरे अल्लाह मैं तकरीर भी उन्ना चिर ही करा जिन्ना चिर मेरे मुंह कोई सच्ची गल निकलनी है, तो जे मैं गलत करनी है मेरे अल्लाह मैं तकरीर करने की तौफीक न दी। आ मैं कह छो गोडे थले करो ते ला इलमी च मेरे अल्लाह को हो जाए तो मैं माफ कर छड़ी, मैं उत्ते खुश हाँ। जो सैयद खुश करना चाहते हो तो तकरीर वाल तवज्जो देना, नारा उदों मारना जो मैं थक गया, रस्मन नारे ना मारना, साधु आने वास्ते मार लेना थकिया बनाव मैं हूं तवज्जो फरमाना। इन्ना मा हसरे तकरीर शुरू हिसार नहीं ये समझ नहीं आनी, मैं मिसाल देना। अल्लाह दे वली अल्लाह दे नेक बंदे जेड़े फत्ता भी ऊनी ते अमल करते ते अल्लाह पाक उन्होंने प्यार करता है युहब्बुकुमुल्लाह। ये गल याद मैं बेच बेच भी गल्ला करता जी निक्कियां निक्कियां बेच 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 समझ दो ना। अल्लाह दे वली दी ये निशानी नहीं कि किदा पुत्र है तो किदा पोतरा है तो किदा परपोतरा है, वलायत विरासत नहीं मिलती, वलायत विरासत नहीं, वलायत विरासत नहीं, वलायत मदीने वाले की गुलामी च मिलती है। विगड़ जाए ते नूह अलैहि सलाम का पुत्र किसे कम नहीं, ते पीर का पुत्र विगड़े जाए तो उसकी हैसियत कोई नहीं, कौन आया कितों आया ये ना वेख्या करो, वेख्या करो मुहम्मदी रंग च रंगया है। जो तेन तवीज पे तेन साया अज भी खबर आई दस एक मुंडा मार छड़िया उन्हें, ये मैं गल पता क्यों करना गली गली कर लिया भी लोको साडे पीर साडे मुर्शद साडे ओ ने जेड़े पक्के सच्चे आले सुन्नत ने शरीयत के पाबंद ने जिड्डे भी ने ना
ਇਹਨੂੰ ਸਾਡੇ ਨਾਲ ਮਨਸੂਬ ਨਾ ਕਰਿਆ ਜੇ, ਸਾਡਾ ਉਹ ਹੈ ਜਿਹੜਾ ਮਦੀਨੇ ਵਾਲੇ ਦਾ ਗੁਲਾਮ ਹੈ। ਠਹਿਰ ਜਾ, ਅਜੇ ਮੈਂ ਥੱਕਿਆ ਨਹੀਂ ਸਾਂ। ਯਾ ਇਲੀ ਮੁਸ਼ਕਲ ਕੁਸ਼ਾ ਸ਼ੇਰ ਖੁਦਾ, ਤਵਜੋ ਕਰਿਆ, ਇਹ ਗੱਲ ਯਾਦ ਰੱਖਿਆ ਜੀ, ਕਮਜ਼ੋਰ ਈਮਾਨ ਨਾ ਬਣੋ, ਅੱਲਾ ਜ਼ਾਤ ਤੇ ਈਮਾਨ ਰੱਖੋ, ਹਜ਼ੂਰ ਤੇ ਕਰਮ। ਇੰਜ ਤਵੀਜ਼ ਪੈਂਦੇ ਨਾ, ਤੈਨੂੰ ਆਸੀ ਸ਼ਬਾਸੀ ਜਹਾਜ਼ ਭਜਾਣੇ ਸਨ, ਦੁਨੀਆਂ ਦੇ ਕਿਸੇ ਕੋਨੇ ਤੋਂ ਬੰਦਾ ਲੱਭ ਲਿਆਉਣਾ ਸੀ ਕਿ ਬਾਬਾ ਇੱਕ ਤਵੀਜ਼ ਦੇ ਦੇ, ਇਮਰਾਨ ਖਾਨ ਸਾਡੇ ਮਗਰੋਂ ਲੈ ਜਾ। ਇਹ ਮੈਂ ਗੱਲ, ਮੈਂ ਸਿਆਸੀ ਬੰਦਾ ਨਹੀਂ ਹੈਗਾ, ਨਿਆਣਾ ਵਾ, ਮੁਸੀਤੜ ਆ, ਤੁਹਾਨੂੰ ਦੱਸਿਆ ਕਿ ਐਵੇਂ ਨਾ ਲੁੱਟੀ ਜਾਇਆ ਕਰੋ, ਮੈਂ ਅਰਜ ਕਰਨਾ ਪਿਆ, ਇਹ ਮੇਰੀ ਆਦਤ ਹੈ ਛੋਟੀਆਂ ਛੋਟੀਆਂ ਗੱਲਾਂ ਕਰਨੀਆਂ, ਐਜ਼ ਏ ਤਬਲੀਗ ਕਰਨਾ, ਐਜ਼ ਏ ਤਬਲੀਗ ਆ। ਉਹਦੀ ਵਜ੍ਹਾ ਕਿ ਜਿਹਨੂੰ ਕੋਈ ਨਾ ਮੰਨੇ ਸੁਣੀ ਮੰਨ ਲਈ, ਜਿਹਨੂੰ ਕੋਈ ਕੰਮ ਨਹੀਂ ਉਹ ਪੀਰ ਬਣ ਜਾਏ, ਮੌਜਾਂ ਮਿਲਣ ਵਾਲਿਆਂ ਨੂੰ ਮੇਰੀ ਆਮਦਨੀ ਨਹੀਂ ਹੋਣੀ। ਤੋਂ ਬਹਰਹਾਲ ਮੈਂ ਅਰਜ਼ ਕਰਨਾ ਪਿਆ, ਅੱਲਾ ਦੇ ਵਲੀ, ਯੁਹਿੱਬੋ ਹੁਮ ਵਾ ਯੁਹਿੱਬੂ ਨਾ ਹੁਮ, ਅੱਲਾ ਫਰਮਾਉਂਦਾ ਅੱਲਾ ਹੁ ਵਲੀ ਉੱਲਾ ਦੀ ਨਾਮ, ਥੋੜੇ ਅੱਗੇ ਤਸ਼ੀਲ ਲਿਆ, ਅੱਲਾ ਦੇ ਵਲੀ ਕੁਛ ਅਮਲ ਐਸੇ ਵੀ ਕਰਦੇ ਨੇ, ਮੈਂ ਕਦੀ ਨਹੀਂ ਕੀਤਾ, ਕਿਉਂਕਿ ਮੈਂ ਅੱਲਾ ਦਾ ਵਲੀ ਨਹੀਂ, ਮੈਂ ਔਲੀਆ ਅੱਲਾ ਦਾ ਨੌਕਰ ਹਾਂ, ਮੈਂ ਅੱਲਾ ਦਾ ਵਲੀ ਕੋਈ ਨਹੀਂ, ਕੋਈ ਪੰਜ ਵੀ ਪੂਰੀਆਂ ਕਰਦਾ ਜਾਂ ਨਹੀਂ ਕਰਦਾ, ਝੂਠ ਬੋਲਣਾ ਮੈਂ ਆਪਣੀ ਤੋਂ ਸਮਝਣਾ, ਸਫ਼ਰ ਚ ਅੱਗੇ ਪਿੱਛੇ ਹੋ ਜਾਂਦੀ, ਇਕਦਾਕ ਨੂੰ ਦੇ ਲਈ ਦੀ ਕਿਸੇ ਵੇਲੇ, ਮੈਂ ਔਲੀਆ ਅੱਲਾ ਦਾ ਨੌਕਰ ਹਾਂ, ਔਲੀਆ ਅੱਲਾ ਦਾ ਗੁਲਾਮ ਹਾਂ, ਅੱਲਾ ਦੇ ਵਲੀ ਮੇਰੇ ਵੱਲ ਵੇਖੋ, ਉਹ ਜਿੱਥੇ ਬਹਿ ਕੇ ਪੜ੍ਹਦੇ ਰਹੇ ਮੇਰਾ ਦੇਖੋ, ਉੱਥੇ ਆਲੇ ਦੁਆਲੇ ਗੋਲ ਜਿਹਾ ਗੋਲ ਜਿਹਾ ਉਨਕੀਆਂ ਦੇ ਗੋਲ ਚੱਕਰ, ਇਹਨੂੰ ਕਹਿੰਦੇ ਨੇ ਹਿਸਾਰ, ਦਾਇਰਾ ਕਹਿ ਲਓ, ਹਸਰ। ਮੇਰੇ ਅਜ਼ੀਜ਼ੋ ਬਜ਼ੁਰਗੋ, ਉਹਦਾ ਮਕਸਦ ਇਹ ਵੇ ਕਿ ਜਿੰਨਾ ਚਿਰ ਅੱਲਾ ਦੇ ਵਲੀ ਪੜ੍ਹਦਾ ਰਹਿੰਦਾ ਨਾ, ਕੋਈ ਜਿੰਨ ਪਰੀ ਭੂਤ ਜਿਹਨੂੰ ਬਾਹਰਲੀ ਸ਼ਹਿ ਆਉਂਦੇ ਹੋ, ਇਹ ਹੱਦ ਕਰਾਸ ਨਹੀਂ ਕਰਦੀ। ਹੁਣ ਅਹਿਲੇ ਬੈਤ ਦੀ ਸ਼ਾਨ ਸੁਣੋ, ਇੰਨਾ ਮਾ ਹਸਰ ਹੈ, ਇੰਨਾ ਮਾ ਹਸਰ ਹੈ, ਇਹਦਾ ਮਫਹੂਮ ਤੇ ਖੁਲਾਸਾ ਇਹ ਵੇ, ਇੱਕ ਇੱਕ ਲਫ਼ਜ਼ ਤੇ ਬਹਿਸ ਕਰਾਂਗਾ ਬਾਤ ਲੰਬੀ ਹੋ ਜਾਏਗੀ। ਅਹਿਲੇ ਬੈਤ ਰਸੂਲ ਸੱਲੱਲਾਹੁ ਅਲੈਹਿ ਵਸੱਲਮ ਨੂੰ ਅੱਲਾ ਨੇ ਸ਼ਾਨ ਦਿੱਤੀ ਹੈ, ਅੱਲਾ ਨੇ ਸਾਰੀਆਂ ਸ਼ਾਨਾਂ ਦਾ ਮਾਲਕ ਅੱਲਾ ਹੈ, ਜਿਹਨੂੰ ਵੀ ਇੱਜ਼ਤ ਮਿਲੀ ਅੱਲਾ ਨੇ ਦਿੱਤੀ ਹੈ, ਪਰ ਦਿੱਤੀ ਮਹਿਬੂਬ ਦਾ ਸਦਕਾ ਸੁਬਾਰਾ, ਅੱਲਾ ਨੇ ਆਪਣੇ ਮਹਿਬੂਬ ਦਾ ਸਦਕਾ ਮਹਿਬੂਬ ਦੇ ਘਰ ਵਾਲਿਆਂ ਨੂੰ ਇਹ ਸ਼ਾਨ ਦਿੱਤੀ ਹੈ, ਇਹਨਾਂ ਦੇ ਨੇੜੇ ਪਲੀਤੀ ਆ ਹੀ ਨਹੀਂ ਸਕਦੀ। ਜਿਵੇਂ ਇੱਕ ਬੰਦਾ ਕਹਿੰਦਾ ਨਾ ਭਾਈ, ਇੰਜ ਹੋ ਹੀ ਨਹੀਂ ਸਕਦਾ, ਕੁਰਾਨ ਆਂਦਾ ਪਿਆ ਇਹਨਾਂ ਦੇ ਨੇੜੇ ਪਲੀਤੀ ਆ ਸਕਦੀ ਹੈ, ਹੋ ਰੇ ਆ ਨਹੀਂ ਸਕਦਾ, ਜਿਵੇਂ ਮੈਂ ਇਹਨਾਂ ਦਾ ਮਫਹੂਮ ਹੋਏ, ਓਏ ਆ ਹੀ ਨਹੀਂ ਸਕਦਾ। ਇਹ ਸ਼ਾਨ ਅੱਲਾ ਦਿੱਤੀ ਹੈ ਨਾ, ਇਹਨਾਂ ਦੇ ਨੇੜੇ ਪਲੀਤੀ, ਜਿਵੇਂ ਮੈਂ ਬੋਲਿਆ ਮੌਲੀ ਸਾਹਿਬ ਅੱਲਾ ਵਾਸਤੇ ਬੋਲਿਆ ਜੇ, ਇਹਨਾਂ ਦੇ ਨੇੜੇ ਪਲੀਤੀ ਆ ਹੀ ਨਹੀਂ ਸਕਦੀ, ਇਹ ਪਲੀਤੀ ਦੇ ਨੇੜੇ ਜਾ ਹੀ ਨਹੀਂ ਸਕਦੇ। ਬਸ ਕਿਸੇ ਹਵਾਲੇ ਦੀ ਲੋੜ ਨਹੀਂ, ਕੁਰਾਨ ਹੈ, ਜਿੱਥੇ ਆਲੇ ਬਹਿਤ ਰਸੂਲ ਨੇ ਉੱਥੇ ਪਲੀਤੀ ਨਹੀਂ, ਜਿੱਥੇ ਪਲੀਤੀ ਹੈ ਉੱਥੇ ਆਲੇ ਬਹਿਤ ਨਹੀਂ। ਅਗਲੀ ਗੱਲ ਪਹਿਲਾਂ ਸੁਣ ਲਓ, ਫਿਰ ਵਿਰਾਦ ਕਰਾਂ, ਇਹ ਗੱਲ ਕਿਸੇ ਸੈਯਦ ਕਰਨੀ ਹੈ ਜਾਂ ਸੈਯਦ ਦੇ ਗੁਲਾਮ ਕਰਨੀ ਨੇ, ਸਦਕੇ ਦੀਆਂ ਜ਼ੇਰੀਆਂ ਗਾਣ ਵਾਲਿਆਂ ਕੋਈ ਨਹੀਂ ਕਰਦਾ, ਉਹ ਦਿਮਾਗ ਖਰਾਬ ਹੋ ਚੁੱਕੇ ਨੇ, ਕੱਲਾਂ ਦੇ ਪੈਸੇ ਸਦਕੇ, ਖੁਰਾਕ ਦੀ ਤਸੀਰ ਹੁੰਦੀ ਹੈ, ਪਾਣੀ ਦੀ ਤਸੀਰ ਹੋ ਰਹੇ, ਦੁੱਧ ਦੀ ਤਸੀਰ ਹੋ ਰਹੇ, ਸਬਜ਼ੀਆਂ ਦੀ ਮੁਖਤਲਿਫ ਤਸੀਰਾਂ ਨੇ, ਗੋਸ਼ਤ ਦੀ ਤਸੀਰ ਹੋਵੇ, ਫਿਸ਼ ਦੀ ਹੋ ਰਹੇ, ਕੁੱਕੜ ਦੀ ਹੋ ਰਹੇ, ਕੱਟੇ ਦੀ ਹੋ ਰਹੇ, ਸਾਈਆਂ ਨੂੰ ਖਾਈਏ ਤਸੀਰ ਹੋ ਰਹੇ, ਸਿੱਖਾਂ ਨੂੰ ਲੈ ਆਈਏ ਤਸੀਰ ਹੋ ਰਹੇ, ਯਹੂਦੀਆਂ ਕੋਲ ਮੰਗ ਲਿਆਈਏ ਤਸੀਰ ਹੋ ਰਹੇ, ਫਕੀਰ ਦਾ ਲੰਗਰ ਖਾ ਲਈਏ ਤੇ ਤਸੀਰ ਹੋ ਰਹੇ। ਰੋਟੀ ਗੋਸ਼ਤ ਚਾਵਲ ਉਹ ਹੀ ਹੁੰਦਾ ਹੈ, ਨਿਆਜ਼ੇ ਹੁਸੈਨ ਪੱਕ ਜੇ ਤੇ ਤਸੀਰ ਹੋ ਰਹੇ, ਫਕੀਰ ਦੇ ਉਰਸ ਪੱਕ ਜੇ ਘਰ ਪਕਾਓ ਉਹ ਹੀ ਤਸੀਰ ਹੋ ਰਹੇ, ਲੰਗਰ ਪੱਕੇ। ਅਸਲ ਗੱਲ ਇਹ
قرآن پاک فرماندا ہے یدل بہ کثیر و یہد بہ کثیرا. ہر بندہ قرآن پڑھن والا ہدایت یافتہ نہیں ہوتا. بڑے بڑے بے ہدایت قرآن پڑھ دے, بڑے بڑے بے ہدایت قرآن پڑھ دے نہیں. قرآن ایک مکوڑوں نہ پیا, یدل بہ کثیر و یہد بہ کثیرا. پہلے ویکھ لیا کرو بے ہدایت پڑھتا کہ ہدایت یافتہ پڑھتا پیا. جی تو قرآن پڑھ کے نبی دی عزت تے عظمت تے شان تے مقام تے عفت تے درجات تے کمالات تے معجزات تے علم تے اختیارات نہ انکار کردا پیا, بے ہدایت قرآن پڑھتا پیا. جی قرآن پڑھ کے والدین مصطفیٰ, ازواج مصطفیٰ, اصحاب مصطفیٰ, اولاد مصطفیٰ تے انکار کردا پیا تے بے ہدایت قرآن پڑھتا پیا. جڑا پڑھ کے آندا لوگو مدینے دی مٹی دی شان نہ بھلیا جو ہدایت قرآن پڑھتا پیا. انما حسرے ہوں جی میں گل کرنا چاہ رہا کہ سید نہیں کرنی یا سچے پکے غلام نہیں کرنے. ہر بندہ سید نہیں منتا, آدھے نہیں مننے یا پر عمل کو نہیں کرتے. جنہیں من لینا نا لکھان دنیا کے پیر چومن لگ پی. تو نہیں پتا میں کی آ گیا. عزت سید ہی کرے تو دنیا کی عزت نہ لو سہ کی ہو سکتا ہے. تو ہین سید ہی کرے لتر کھا کے دنیا تو نہ جائے کی ہو سکتا ہے. جو ہے سنیے انما حسر ہے لفظ کی ہے ہر پلیتی تے درجہ کی ہے مبالغہ. تطہیرا ایون تقدیرا اے درجہ میں پھر بیان کراں گا. جڑی گل کر لگا ہر پلیتی کیڑی کہ سید گل سنو یا کہ سید غلام باقی کون کیوں لبنی عملی فیلی قولی بدنی ہر پلیتی تو پاک نے. ہر پلیتی تو عملی فیلی قولی بدنی جتے والے بیت نے پلیتی نہیں, جتے والے بیت نے پلیتی نہیں. درجہ کی ہے تطہیرا تطہیرا تکبیرا. اللہ بہت بڑا ہے, کتنا بڑا ہے اللہ ہی جانتا ہے. تطہیرا یہ کتنے پاک نے بس جنہ پتا دسنا پیا. عملی فیلی قولی بدنی اودی وجہ کہ اللہ کول بے اولاد اولاد تا فرمائے اور بچے نو جنم دے وے اور بچہ پیدا کرے. بچے دی ولادت ہوے کئی دن مجبور ہوندی ہے نہ نماز پڑھ سکتی ہے نہ قرآن پڑھ سکتی ہے. تطہیرا مولا حسن دی ولادت ہوے چند منٹ بعد مسیتی اذان ہوے زہرا اٹھ کے نماز پڑھ لے. تقریر فضائل کی روک دیتی ہے, ایک مسئلہ بیان کرنا ہے. میرا سب کچھ میرا عقیدہ ہے. میں نہ تے میرے کو فتوی والی مشین ہے نہ میں کدی کدوں فتوا فتوا کدی لایا نہ میں پنڈوں پہ لڑائی کرنا پھرنا. اس ملک کا وفادار ہاں, دہشت گردی کے خلاف ہاں, امن کا جھنڈا لے کے ٹریا ہاں. پاک فوج کا حامی ہاں, پولیس رینجر واسطے دعواں کرنے والا ہاں. اللہ پاک نے سلامت رکھے تے میرے ملک نو تا قیامت شاد تے آباد رکھے تے اللہ پاک دہشت گرداں دا خانہ خراب کرے. اے تبلیغ بات کری ہے توجہ ہے میرے یار. میں تقریر فضائل دی روک دتی ہے. ہن جے تو توجہ نہ کیتی تو بندہ میں چنگا نہیں لگنا. سنو حضور دے گھر والے ہر پلیتی تو انج نہیں اوویں بولو. حضور دے گھر والے ہر پلیتی تو نال ذکر شامل ہو رہے ہو میرا مقصد توجہ ہور ہو جائے پھر گل کراں. حضور دے گھر والے ہر پلیتی تو ایک کری مہربانی کر دیو. حضور دے گھر والے ہر پلیتی تو تے حضور اینی وار اخوایا ہے تسا پھر توجہ نہیں کیتی بھائی گھر والے تے پاک نے تے حضور مشرق مغرب تک
ਸ਼ਮਾਲ ਤੋਂ ਲੈ ਕੇ ਜਨੂਬ ਤੱਕ ਕੋਈ ਗੋਰਾ ਕਾਲਾ ਅਰਬੀ ਅਜਮੀ ਜਿਹੜਾ ਕਲਮਾ ਪੜਦਾ ਹੈ ਤੈਨੂੰ ਨਹੀਂ ਮਿਲੇਗਾ। ਮਾਜ਼ ਅੱਲਾ ਨਕਲੇ ਕੁਫਰ ਕੁਫਰ ਨਾ ਬਾਸ਼ੁਦ ਮੇਰੀ ਲਾ ਤਦਾਦ ਵਰੀ ਤੋਬਾ ਜਿਹੜਾ ਲਿਖ ਕੇ ਦੇ ਦੇਵੇ ਮੈਨੂੰ ਕਿ ਮਾਜ਼ ਅੱਲਾ ਹਜ਼ੂਰ ਦੇ ਨੇੜੇ ਪਲੀਤੀ ਆ ਸਕਦੀ ਏ ਤੇ ਅਹਿਲੇ ਬੈਤ ਦੇ ਨੇੜੇ ਨਹੀਂ ਆ ਸਕਦੀ, ਉਹਦੇ ਚ ਈਮਾਨ ਨਹੀਂ ਰਹਿਣਾ ਤੇ 95 ਸਵੀ ਅਸਾਂ ਰਲ ਕੇ ਲਵਾ ਦੇਣੀ ਹੈ। ਕੋਈ ਮੁਸਲਮਾਨ ਤੁਹਾਨੂੰ ਇਹ ਨਹੀਂ ਕਵੇਗਾ ਕਿ ਅਹਿਲੇ ਬੈਤ ਦੇ ਨੇੜੇ ਪਲੀਤੀ ਨਹੀਂ ਆ ਸਕਦੀ, ਮਾਜ਼ ਅੱਲਾ ਕਿ ਹਜ਼ੂਰ ਦੇ ਨੇੜੇ ਆ ਸਕਦੀ ਏ, ਇਹ ਨਹੀਂ ਲਿਖ ਕੇ ਦੇਵੇਗਾ। ਹੁਣ ਮੈਂ ਦੱਸਣਾ, ਜਿਹੜਾ ਕਿਸੇ ਪਲੀਤ ਨੂੰ ਨਬੀ ਦੇ ਘਰ ਨਹੀਂ ਵੜਨ ਦਿੰਦਾ, ਜਿਹੜਾ ਕਿਸੇ ਪਲੀਤ ਨੂੰ ਆਪਣੇ ਮਹਿਬੂਬ ਦਾ ਬੂਹਾ ਨਹੀਂ ਲੱਗਣ ਦਿੰਦਾ, ਜਿਹੜਾ ਕਿਸੇ ਪਲੀਤ ਨੂੰ ਰੱਬ ਦੀ ਗੈਰਤ ਗਵਾਰਾ ਨਹੀਂ ਕਰਦੀ, ਕੋਈ ਪਲੀਤ ਦੇ ਦਰਵਾਜ਼ਾ ਵੀ ਕਰਾਸ ਕਰੇ, ਇਸ ਘਰ ਉਹ ਹੁੰਦਾ ਜਿਹੜਾ ਹਰ ਪਲੀਤੀ ਤੋਂ ਪਾ ਕੇ ਤੇ ਜਿਹੜਾ ਕਮਰੇ ਚ ਨਹੀਂ ਵੜਨ ਦਿੰਦਾ, ਦਰਵਾਜ਼ਾ ਨਹੀਂ ਕਰਾਸ ਕਰਨ ਦਿੰਦਾ। ਅਹਿਲੇ ਬੈਤ ਦੇ ਨੇੜੇ ਪਲੀਤੀ ਤੇ ਦੂਰ ਦੀ ਗੱਲ ਏ, ਉਹ ਦਰਵਾਜ਼ਾ ਨਹੀਂ ਲੰਘਣ ਦਿੰਦਾ। ਜਿਹੜੇ ਦਰਵਾਜ਼ੇ ਦੇ ਨੇੜੇ ਪਲੀਤੀ ਨਹੀਂ ਆ ਸਕਦੀ, ਉਹ ਨਬੀ ਦੇ ਨੇੜੇ ਕਿੱਥੋਂ ਆ ਗਈ? ਬਈ ਤੁਸੀਂ ਕਿਸੇ ਨੂੰ ਪੁੱਛਣਾ, ਬੜੀ ਮੁਹੱਬਤ ਨਾਲ ਪੁੱਛਣਾ ਕਿ ਅਹਿਲੇ ਬੈਤ ਦੇ ਨੇੜੇ ਤੇ ਪਲੀਤ ਨਹੀਂ ਆ ਸਕਦੀ, ਹਜ਼ਰਤ ਸਾਹਿਬ ਦੱਸੋ ਹਜ਼ੂਰ ਦੇ ਨੇੜੇ ਆ ਸਕਦੀ ਹੈ? ਇਹ ਤੁਸੀਂ ਪੁੱਛਣਾ, ਮੁਹੱਬਤ ਨਾਲ ਪੁੱਛਣਾ ਹੈ ਕਿ ਅਹਿਲੇ ਬੈਤ ਦੀ ਬੜੀ ਸ਼ਾਨ, ਇਹਨਾਂ ਦੇ ਨੇੜੇ ਪ੍ਰੀਤੀ ਨਹੀਂ ਆ ਸਕਦੀ, ਹਜ਼ਰਤ ਸਾਹਿਬ ਦੱਸੋ ਮੈਨੂੰ ਲਿਖ ਕੇ ਦੇਣਾ ਜੇ ਜ਼ਬਾਨੀ ਕਲਾਮੀ ਨਹੀਂ, ਇਹ ਹਜ਼ੂਰ ਦੇ ਨੇੜੇ ਆ ਸਕਦੀ ਹੈ ਕਿ ਨਹੀਂ? ਪਹਿਲਾਂ ਇਹ ਫੈਸਲਾ ਕਰੋ, ਅਹਿਲੇ ਬੈਤ ਦੀ ਜਿੰਨੀ ਵੀ ਸ਼ਾਨ ਹੈ ਹਜ਼ੂਰ ਦਾ ਸਦਕਾ ਹੈ, ਬਲਕਿ ਜਿਹਦੀ ਵੀ ਸ਼ਾਨ ਹੈ ਹਜ਼ੂਰ ਦਾ ਸਦਕਾ ਹੈ, ਨਬੀ ਰਸੂਲਾਂ ਦੀ ਵੀ ਸ਼ਾਨ ਹੈ ਤੇ ਹਜ਼ੂਰ ਦਾ ਸਦਕਾ ਹੈ। ਅੱਲਾ ਨੇ ਸਾਰੀਆਂ ਇੱਜ਼ਤਾਂ ਤੇ ਅਜ਼ਮਤਾਂ ਤੇ ਸ਼ਾਨਾਂ ਤੇ ਮਕਾਮ ਤੇ ਦਰਜੇ ਤੇ ਸਾਰੀਆਂ ਫਜ਼ੀਲਤਾਂ ਆਪਣੇ ਮਹਿਬੂਬ ਦੇ ਮਿਲਕ ਕਰ ਛੱਡੀਆਂ। ਲਿਖੇ ਨਾ ਕੋਈ ਕਿ ਅਹਿਲੇ ਬੈਤ ਦੇ ਨੇੜੇ ਪ੍ਰੀਤ ਨਹੀਂ ਆ ਸਕਦੀ ਕਿ ਹਜ਼ੂਰ ਦੇ ਨੇੜੇ ਆ ਸਕਦੀ ਹੈ? ਨਹੀਂ ਕੋਈ ਲਿਖ ਕੇ ਦੇਵੇਗਾ। ਹਜ਼ੂਰ ਬਦਰ ਜੀ ਉਲਾਰ ਪਲੀਤੀ ਤੋਂ ਪਾਕ ਨੇ, ਜਿਹਦੇ ਘਰ ਚੋਣ ਵਾਲੇ ਪਾਕ ਨੇ, ਉਹ ਘਰ ਵਾਲਾ ਕਿੰਨਾ ਕੁ ਪਾਕ ਏ? ਉਹ ਬਦਰ ਜੇ ਉਲਾ, ਤਵਜੋ ਰੱਖਿਆ ਜੇ, ਬਦਰ ਜੇ ਉਲਾ ਮੇਰੇ ਤੇ ਤੇਰੇ ਆਕਾ, ਬਦਰ ਜੇ ਉਲਾ ਹਰ ਪਲੀਤੀ ਤੋਂ ਪਾਕ ਨੇ। ਜਿੱਥੇ ਹਜ਼ੂਰ ਨੇ ਉੱਥੇ ਪਲੀਤੀ ਨਹੀਂ, ਜਿੱਥੇ ਪਲੀਤੀ ਏ ਉੱਥੇ ਹਜ਼ੂਰ ਨਹੀਂ। ਹੁਣ ਮੈਂ ਕਹਿਣ ਲੱਗਾ, ਪਤਾ ਨਹੀਂ ਤਵਜੋ ਨਾਲ ਸੁਣਨਾ ਕਿ ਨਹੀਂ, ਤੁਹਾਡੇ ਚੱਕ ਚ ਪਹਿਲੀ ਵਾਰੀ ਆਏ ਗ੍ਰਾਂ ਚ, ਜਿੱਥੇ ਹਜ਼ੂਰ ਨੇ ਉੱਥੇ ਪਲੀਤੀ ਨਹੀਂ, ਜਿੱਥੇ ਪਲੀਤੀ ਏ ਉੱਥੇ ਹਜ਼ੂਰ ਨਹੀਂ। ਇਹ ਗੱਲ ਯਾਦ ਰੱਖਿਆ ਜੇ, ਜਿਹਦੇ ਵਤਨ ਚ ਉਹ ਵੀ ਪਾਕ ਏ, ਜਿਹਦੀ ਗੋਦ ਚ ਉਹ ਵੀ ਪਾਕ ਏ, ਜਿਹਨੇ ਚੰਦ ਦਿਨ ਦਾ ਰਸੂਲ ਚੁੱਕਿਆ ਏ ਉਹ ਵੀ ਪਾਕ ਏ, ਜਿਹਨੇ ਚੰਦ ਹਫ਼ਤੇ ਚੁੱਕਿਆ ਏ ਉਹ ਵੀ ਪਾਕ ਏ, ਜਿਹਨੇ ਦੋ ਢਾਈ ਮਹੀਨੇ ਚੁੱਕਿਆ ਏ ਉਹ ਪਾਕ ਏ, ਜਿਹਨੇ ਦੋ ਸਾਲ ਚੁੱਕਿਆ ਏ ਉਹ ਪਾਕ ਯਵਾਨੋ, ਜਿਹਨੇ 6 ਸਾਲ ਦਾ ਰਸੂਲ ਚੁੱਕਿਆ ਏ ਉਹ ਵੀ ਪਾਕ ਏ, ਜਿਹਨੇ 40 ਸਾਲ। ਦੇਖੋ ਜਰਾ, ਕੋਸ਼ਿਸ਼ ਕਰ ਰਹੇ ਹਾਂ ਕੁਰਾਨ ਹਦੀਸ ਦੇ ਮੁਤਾਬਕ ਤੁਹਾਡੇ ਦਿਨ ਚ ਕੋਈ ਗੱਲ ਬਿਠਾਵਾਂ। ਦੇਖੋ, ਜਾਂ ਕਿਸੇ ਕੋਲ ਪੁੱਛੋ ਯਾਰ ਹਜ਼ੂਰ ਦੇ ਨੇੜੇ ਪਲੀਤੀ ਆ ਸਕਦੀ ਹੈ? ਪੁੱਛੋ, ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨ ਲੱਗਾ। ਇਹ ਜਿਹੜੀ ਮੱਖੀ ਪੀਰ ਪਲੀਤ ਜਗ੍ਹਾ ਬਹਿਣ ਵਾਲੀ ਅਨਿਜਸ, ਜਾਓ ਉੱਚੀ ਬੋਲ ਕੇ ਦੱਸਿਆ ਜੇ ਇਹ ਮੱਖੀ ਹਜ਼ੂਰ ਦੇ ਜਿਸਮ 'ਤੇ ਬੈਠੀ ਹੈ? ਉੱਚੀ ਬੋਲੋ, ਫਿਰ ਬੋਲੋ, ਕਿਹਨੂੰ ਪੁੱਛ ਲਓ ਬਿਸ਼ਾਕ। ਐਡੀ ਕੁ ਮੱਖੀ, ਐਡੀ ਕੁ ਛੋਟੀ ਮੇਰੇ ਨਬੀ ਦੇ ਜਿਸਮ 'ਤੇ ਨਹੀਂ ਬੈਠੀ। ਜਿਹੜਾ ਐਡੀ ਕੁ ਮੱਖੀ ਨਹੀਂ ਬਹਿਣ ਦਿੰਦਾ, ਉਹ ਕਿਸੇ ਮਰਦ ਔਰ ਪਲੀਤ ਨੂੰ ਮਹਿਬੂਬ ਦੇ ਨੇੜੇ ਆਉਣ ਦਿੰਦਾ? ਸੋਚੋ ਤੇ ਸਹੀ, ਜਿਹੜਾ ਛੋਟੀ ਜੀ ਮੱਖੀ ਨਹੀਂ ਬਹਿਣ ਦਿੰਦਾ ਕਿਸੇ ਬੀਬੀ ਨੂੰ, ਕਿਸੇ ਮਰਦ ਨੂੰ ਹੋਏ ਪਲੀਤ ਤੇ ਹਜ਼ੂਰ ਦੇ ਨੇੜੇ ਆਏ? ਦਿਮਾਗ ਤੇ ਬੋਝ ਪਾਓ, ਜੇ ਲਿਖ ਦਿਓ
95 ਸੀਲ ਵਾਈ ਹੈ ਤੁਹਾਡੇ ਤੇ। ਹਾਂ ਲੱਗ ਰਹੀ ਹੈ ਤੇ ਗੁਸਤਾਖੀ ਹੋ ਜਾਣੀ ਹੈ ਤੇ ਮੈਂ ਤੇ ਤੁਹਾਨੂੰ ਮਸਲਾ ਸਮਝਾਉਣਾ ਪਿਆ। ਬਰਾਦਰੀ ਕੁਨਬਾ ਕਬੀਲਾ ਵੇਖ ਕੇ ਕੀਦਾ ਨਹੀਂ ਬਣਾਈਦਾ, ਕਬਰ ਨੂੰ ਯਾਦ ਰੱਖ ਕੇ ਕੀਦਾ ਬਣਾਈਦਾ, ਕਿਉਂਕਿ ਮੈਂ ਤਕਰੀਰ ਕਰ ਗਿਆ ਤੁਸੀਂ ਜ਼ਿੰਦਾਬਾਦ ਕਰ ਦਿਆ, ਜੇ ਮਸਲਾ ਗਲਤ ਕੀਤਾ ਤੇ ਕਬਰ 'ਚ ਲਿੱਤਰ ਮੈਨੂੰ ਪੈਣੇ ਨੇ। ਇਹ ਨਹੀਂ ਕਰਨਾ ਚਾਹੀਦਾ, ਮੈਂ ਇੱਥੇ ਮਸਲਾ ਗਲਤ ਕਰਾਂ ਤੁਹਾਡੀ ਇੱਕ ਬੰਦਾ ਮੰਨ ਲਏ ਜਿੰਨੀ ਉਮਰ ਅਮਲ ਉਹਨੇ ਕਰਨਾ ਲਿੱਤਰ ਮੈਂ ਖਾਣੇ ਨੇ, ਜੋ ਕਿ ਕੀਤਾ ਮੈਂ ਐਵੇਂ। ਪਤਾ ਹਜ਼ੂਰ ਕਿੰਨੇ ਪਾਕ ਨੇ, ਜੇ ਤੁਸੀਂ ਸੁਭਾਣ ਵਾਲਾ ਉੱਚੀ ਨਾਲ ਆਖਿਆ ਮੈਨੂੰ ਮੌਲਵੀ ਜੀ ਬੜਾ ਧੋਖਣ ਹੈ, ਹਜ਼ੂਰ ਪਤਾ ਕਿੰਨੇ ਪਾਕ ਨੇ, ਪਤਾ ਕਿੰਨੇ ਪਾਕ ਨੇ, ਪਤਾ ਜੇ ਕਿੰਨਾ ਪਾਕ ਨੇ, ਹਜ਼ੂਰ ਪੈਦਾ ਹੋਏ ਨੇ ਫਿਰ ਵੀ ਪਾਕ ਨੇ। ਦੁਨੀਆ ਦੀ ਕਿਸੇ ਕਿਤਾਬ ਚੋਂ ਇੱਕ ਸਹੀ ਰਵਾਇਤ ਵਿਖਾਓ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਵਿਲਾਦਤ ਬਾਅਦ ਸਾਦਤ ਹੋਈ ਹੈ ਕਿ ਫਲਾਂ ਬੀਬੀ ਨੇ ਹਜ਼ੂਰ ਨੂੰ ਗੁਸਲ ਦਿੱਤਾ। ਤਈਅਬ ਤਾਹਿਰ ਪਾਕ, ਨਾੜੂ ਕੱਟਿਆ ਹੋਇਆ, ਕੰਘੀ ਫਿਰੀ ਹੋਈ ਹੈ, ਸੁਰਮਾ ਪਿਆ ਹੋਇਆ। ਸੁਣੋ, ਕੱਦ ਪੱਛੀਆਂ ਵਾਲਾ ਕੰਮ ਨਬੀਆਂ ਵਾਲੇ ਨੇ, ਛੋਟੀ ਗੱਲ ਮੈਂ ਹੋਰ ਕਰਨ ਲੱਗਾ, ਛੋਟੀ ਫਿਰ ਇੱਥੇ ਆ ਜਾਂਗਾ। ਵਈ ਆਈ ਤੇ ਨਬੀ ਬਣ ਗਿਆ, ਵਈ ਆਈ ਤੇ ਨਬੀ ਬਣ ਗਿਆ, ਮੈਂ ਕੀ ਅਰਜ਼ ਪਿਆ ਕਰਨਾ, ਵਈ ਆਈ ਨਬੀ ਬਣ ਗਿਆ। ਇਹ ਕਿਹੜੀ ਕਿਹੜੀ ਆਦਤ ਤਰਜਮਾ ਉਹ ਮੇਰੇ ਦੋਸਤੋ ਬਜ਼ੁਰਗੋ, ਇਹ ਕਿਹੜੀ ਆਦਤ ਤਰਜਮਾ ਜਿੱਤੇ ਵਈ ਆਏ ਉਹ ਨਬੀ ਹੁੰਦਾ ਹੈ, ਤੇ ਫਿਰ ਮਰੀਮ ਅਲੈਹਿਸ ਸਲਾਮ ਨੂੰ ਕੀ ਮੰਨੇਗਾ। ਕਈ ਬੰਦੇ ਇੰਝ ਬੈਠੇ ਜਿਵੇਂ ਇਹਨਾਂ ਕੋ ਅਮਾਨਤ ਰੱਖ ਗਿਆ, ਪੁੱਤਰ ਉੱਠੋ ਹੋਸ਼ਕਾਰ ਵਧੀ ਨੂੰ ਕੋਈ ਡਰ ਨਹੀਂ, ਕੋ ਆ ਸੁਭਾਨ ਅੱਲਾਹ ਜੀ, ਵਈ ਆਈ ਤੇ ਨਬੀ ਬਣ ਗਿਆ, ਵਈ ਆਈ ਤੇ ਨਬੀ ਬਣ ਗਿਆ। ਤੇ ਮਰੀਮ ਅਲੈਹਿਸ ਸਲਾਮ ਨੂੰ ਕਿਉਂ ਨਹੀਂ ਮੰਨਦਾ ਫਿਰ, ਨਬੀਆਂ ਤੇ ਵਈ ਆਉਂਦੀ, ਜਿੱਥੇ ਵਈ ਆਏ ਉਹ ਨਬੀ, ਉਹ ਜ਼ਰੂਰੀ ਨਹੀਂ ਵਈ ਰੱਖਦਾ ਅੱਲਾਹ ਉਹਦੀ ਸਾਹ ਨਬੀ। ਇੱਕੋ ਗੱਲ ਯਾਦ ਰੱਖਿਆ ਜੇ, ਨਬੀ ਆਲਮੇ ਰਵਾਤ ਵੀ ਨਬੀ ਹੁੰਦਾ, ਨਬੀ ਮਾਂ ਦੇ ਬਚਨ ਚ ਵੀ ਨਬੀ ਹੁੰਦਾ, ਇਹ ਉਸ ਅੱਲਾ ਦੀ ਮਰਜ਼ੀ ਹੈ, ਭਾਵੇਂ ਪੰਘੂੜੇ ਚੋਂ ਐਲਾਨ ਕਰਵਾਏ ਤੇ ਭਾਵੇਂ 40 ਸਾਲਾਂ ਤੋਂ ਬਾਅਦ ਐਲਾਨ ਕਰਵਾ ਦੇਵੇ। ਦੇਖੋ ਨਾ, ਦੇਖੋ ਚੰਦ ਮਿੰਟ ਦਾ ਬੱਚਾ ਬੋਲਦਾ, ਬੋਲੀ ਜੀ ਬੋਲਿਆ, ਬੋਲਦਾ ਬੇਟਾ, ਬੋਲੀ ਤੇਰਾ ਉੱਚੀ ਬੋਲੀ ਬੇਟਾ, ਚੰਦ ਮਿੰਟ ਦਾ ਬੰਦਾ ਬੱਚਾ, ਛੇ ਛੇ ਸੱਤ ਸੱਤ ਮਹੀਨੇ ਬੱਚੇ ਗੱਲਾਂ ਨਹੀਂ ਕਰਦੇ। ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਤਿੰਨ ਕੰਮ ਕੀਤੇ ਨੇ, 100 ਦੇ ਉੱਤੇ ਕਿਤਾਬ ਮੌਜੂਦ ਹੈ, ਉਲਮਾ ਬੈਠੇ ਨੇ। ਆਪ ਨੇ ਸਭ ਤੋਂ ਪਹਿਲਾਂ ਰੱਬ ਦੀ ਹਮਦ ਬਿਆਨ ਕੀਤੀ, ਫਿਰ ਆਪ ਨੇ ਸਜਦਾ ਕੀਤਾ। ਆਲਾ ਹਜ਼ਰਤ ਤਾਜਦਾਰ ਬਰੇਲੀ ਰਹਿਮਤੁਲਾ ਫਰਮਾਉਂਦੇ ਨੇ, ਪਹਿਲੇ ਸਜਦੇ ਤੇ ਰੋਜ਼ੇ ਅਜ਼ਲ ਸੇ ਜ਼ਰੂਰ, ਫਿਰ ਉਮਤ ਵਾਸਤੇ ਦੁਆ ਕੀਤੀ ਹੈ, ਯਾਦਗਾਰੀ ਹੈ ਉਮਤ ਪੇ ਲਾਖੋ ਸਲਾਮ। ਵਈ ਆਈ ਨਬੀ ਬਣ ਗਿਆ, ਕਿੱਥੋਂ ਆ ਗਿਆ, ਇੱਕ ਤੋਂ ਆ ਗਿਆ, ਵਈ ਆਈ ਤੇ ਨਬੀ ਬਣ ਗਿਆ। ਲਿਆ ਕੋਈ ਕਿਤਾਬ ਜਿਹਦੇ ਚ ਇੱਕ ਹਵਾਲਾ ਹੋਵੇ ਸਹੀ ਕਿ ਹਜ਼ੂਰ ਦੀ ਵਿਲਾਦਤ ਹੋਈ ਹੈ ਤੇ ਫਲਾਂ ਬੰਦੀ ਬੀਬੀ ਨੇ ਗੁਸਲ ਦਿੱਤਾ, ਹਜ਼ੂਰ ਪੈਦਾ ਹੋਏ ਨੇ ਇੰਨੇ ਪਾਕ ਨੇ, ਅਲੈਸ ਤੱਕ ਨਹੀਂ ਪਲੀਦੀ ਦੀ, ਕਿਉਂਕਿ ਜਿਹਦੇ ਘਰ ਵਾਲੇ ਪਾਕ ਨੇ ਉਹ ਘਰ ਵਾਲਾ ਕਿੰਨਾ ਕੁ ਪਾਕ ਹੋਵੇਗਾ। ਪਹਿਲੇ ਜ਼ਿਹਨ ਚ ਰੱਖ ਲਓ, ਜਿੱਥੇ ਹਜ਼ੂਰ ਨੇ ਉੱਥੇ ਪਲੀਤੀ ਨਹੀਂ, ਨਬੀ ਤੇ ਪਲੀਤ ਦਾਈ ਦਾ ਦੁੱਧ ਨਹੀਂ ਪੀਂਦਾ। ਅਨਬੀ ਅਲ ਮੁਖਬਰ, ਅਨਬੀ ਅਲ ਮੁਖਬਰ, ਤਵਜੋ ਚਾਹਨਾ, 8-9 ਦਾਈਆਂ ਗਈਆਂ, ਸਰਕਾਰ ਨੇ ਅੱਖ ਨਹੀਂ ਖੋਲੀ, ਸਰਕਾਰ ਨੇ ਤਵੱਜੋ ਹੀ ਨਹੀਂ ਕੀਤੀ, ਹਜ਼ੂਰ ਦੇ ਕੰਬਲ ਨੂੰ ਹੱਥ ਨਹੀਂ ਲਾ ਸਕੀਆਂ। ਇਹ ਤੋਂ ਮੋਮਨਾ ਗਈ ਹੈ, ਆਪ ਫਰਮਾਉਂਦੀਆਂ ਨੇ ਮੈਂ ਕੰਬਲ
ਸਫੈਦ ਰੰਗ ਦਾ ਉਨੀ ਕੰਬਲ ਥੱਲੇ ਧਾਰੀ ਦਾ ਉੱਤੇ ਮੈਂ ਚਿਹਰੇ ਤੋਂ ਕੱਪੜਾ ਲਿਆ ਲੀਮਾ ਪਾਕ ਫਰਮਾ ਲਿਆ ਨੇ ਮੈਂ ਹਜ਼ੂਰ ਦੀ ਜ਼ਿਆਰਤ ਕੀਤੀ ਹਜ਼ੂਰ ਨੇ ਨਜ਼ਰੇ ਕਰਮ ਮੇਰੇ ਤੇ ਕੀਤੀ ਵੇਖ ਕੇ ਮੁਸਕਰਾਏ ਜਦੋਂ ਆ ਮੁਸਕਰਾਏ ਮੈਨੂੰ ਹਰ ਪਾਸੇ ਨੂਰ ਹੀ ਨੂਰ ਪਿਆ ਨਜ਼ਰ ਆਉਂਦਾ ਸੀ ਪਹਿਲੇ ਮਨੋ ਜਿੱਥੇ ਹਜ਼ੂਰ ਨੇ ਉੱਥੇ ਪਲੀਤੀ ਨਹੀਂ ਜਿੱਥੇ ਪਲੀਤੀ ਉੱਥੇ ਹਜ਼ੂਰ ਨਹੀਂ ਤੇ ਲਿਖ ਕੇ ਦਿਓ ਪਿਆਜ਼ਤ ਨਹੀਂ ਇਹ ਕੋਈ ਲਿਖ ਨਹੀਂ ਸਕਦਾ ਮੈਂ ਤੇ ਤਬਲੀਗ ਬਾਤ ਕਰਨਾ ਪਿਆ ਜਿਹਦੇ ਬਤਨ ਤੇ ਰਸੂਲ ਮੈਂ ਫਿਰ ਪੀਟ ਕਰਨ ਲੱਗਾ ਨਾ ਸਮਝ ਆਈ ਤਾਂ ਵੀ ਸੁਭਾਨ ਅੱਲਾ ਆ ਗਈ ਤੇ ਤਾਂ ਵੀ ਸੁਭਾਨ ਅੱਲਾ ਅਵਾਨ ਜਿਹੜੇ ਬੈਠੇ ਉੱਚੀ ਸੁਭਾਨ ਅੱਲਾ ਛੱਡਿਆ ਜੇ ਤੇ ਸਈਏ ਨੂੰ ਤੇ ਠੰਡ ਪੈ ਜਾਂਦੀ ਹੈ ਮੰਨਣ ਵਾਲਿਆਂ ਨੂੰ ਵੀ ਮੈਂ ਜੋ ਕਹਿ ਰਿਹਾ ਇੱਕ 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 ਮਜ਼ੂ ਇਹ ਲੋਕ ਸਮਝਦੇ ਨੇ ਜਿਹਦੇ ਬਤਨ 'ਚ ਉਹ ਵੀ ਪਾ ਕੇ ਜਿਹਨੇ ਚੰਦ ਮਿੰਟ ਦਾ ਚੁੱਕਿਆ ਉਹ ਵੀ ਪਾ ਕੇ ਜਿਹਨੇ ਚੰਦ ਹਫ਼ਤੇ ਰਸੂ ਚੁੱਕਿਆ ਉਹ ਵੀ ਪਾ ਕੇ ਜਿਹਨੇ ਚੰਦ ਮਹੀਨੇ ਚੁੱਕਿਆ ਉਹ ਵੀ ਪਾ ਕੇ ਜਿਹਨੇ ਦੋ ਮਹੀਨੇ ਚੁੱਕਿਆ ਉਹ ਵੀ ਪਾ ਕੇ ਜਿਹਨੇ ਡੇਢ ਦੋ ਸਾਲ ਚੁੱਕਿਆ ਉਹ ਵੀ ਪਾ ਕੇ ਜਿਹਨੇ 6 ਸਾਲ ਦਾ ਚੁੱਕਿਆ ਉਹ ਵੀ ਪਾ ਕੇ ਜਿਹਨੇ 40 ਸਾਲ ਦਾ ਚੁੱਕਿਆ ਉਹ ਵੀ ਪਾ ਕੇ ਵਾਯੂ ਜ਼ਕੀ ਹੈ ਮਾਂ ਸੁਣਿਆ ਤੇਰੇ ਘਰ ਦੇ ਮੈਂ ਕਰ ਛੱਡੇ ਨੇ ਜਿਹੜਾ ਆਉਂਦਾ ਜਾਂਦਾ ਹੀ ਪਾ ਕਰੀ ਤੋਜੋ ਨਾ ਸੁਣ ਲਓ ਦੋ ਚਾਰ ਮਸਲੇ ਅੱਲਾ ਤੁਹਾਨੂੰ ਆਬਾਦ ਰੱਖੀ ਹਜ਼ੂਰ ਅਸਨੈਨ ਪਾਕ ਦਾ ਸਦਕਾ ਪਹਿਲੇ ਮੈਨੂੰ ਦਿੱਤੀ ਹਜ਼ੂਰ ਨੇ ਉੱਥੇ ਪਲੀਤੀ ਨਹੀਂ ਹੁਣ ਮੇਰਾ ਖਿਆਲ ਹੈ ਇਹ ਗੱਲ ਨੂੰ ਛੋੜ ਦਈਏ ਅਗਾਂਹ ਚੱਲੀਏ ਆ ਹੁਣ ਸਮਝ ਆ ਹੀ ਗਈ ਹੈ ਅੱਗੇ ਪੜ੍ਹੋ ਅਹਲਲ ਬੈਤ ਪੜ੍ਹੋ ਕੁਰਾਨ ਦੇ ਲਫ਼ਜ਼ ਨਾਲੇ ਅਹਲੇ ਬੈਤ ਦੀ ਸ਼ਾਨ ਮੇਰੇ ਕਹਿਣ ਤੇ ਨਹੀਂ ਅਹਲੇ ਬੈਤ ਦੇ ਨੌਕਰ ਬਣ ਕੇ ਪੜ੍ਹੋ ਦੋਹਰੀ ਪੜ੍ਹੋ ਅਹਲਲ ਬੈਤ ਅਹਲਲ ਬੈਤ ਆਪਣੇ ਘਰ ਬੰਦਿਆਂ ਨੂੰ ਲੋਕ ਪੁੱਛਦੇ ਕੋ ਨਹੀਂ ਕਿ ਨਬੀ ਦੇ ਘਰ ਵੰਡੀਆਂ ਪਾਉਣ ਤੁਰੇ ਨੇ ਉੱਚਾ ਬੋਲੋ ਮੈਂ ਤੁਹਾਨੂੰ ਸਹੀ ਆਂਦਾ ਜੇ ਪਿਆ ਮਸੀਤੇ ਬੰਦਾ ਉਹ ਰੌਲਾ ਪਾਉਂਦਾ ਇੰਨੇ ਵੇਲੇ ਜਮਾਤ ਕਿਉਂ ਹੋਈ ਹੈ ਜਿਹਦੀ ਘਰ ਕੋਈ ਨਾ ਮੰਨੇ ਇੱਥੇ ਤੇ ਇਹੋ ਜਿਹਾ ਮਾਹੌਲ ਨਹੀਂ ਹੋਣਾ ਮੈਂ ਆਪਣੇ ਇਲਾਕੇ ਦੀ ਗੱਲ ਕਰ ਲਾ ਤਿੰਨ ਚਾਰ ਬੰਦੇ ਉਹ ਹੁੰਦੇ ਨੇ ਜਿਹਨਾਂ ਕੋਲ ਮੌਜ ਸਾਹਿਬ ਡਰਦੇ ਹੀ ਰਹਿੰਦੇ ਨੇ ਤੇ ਐਵੇਂ ਆਉਂਦੇ ਨੇ ਜੀ ਇਹ ਜਿਹੜਾ ਇਹਨਾਂ ਨੂੰ ਬੜੀ ਦੀਨ ਦਾ ਸ਼ੌਕ ਹੈ ਕੋਈ ਘੰਟਾ ਪਹਿਲੀ ਕੁੰਡੀ ਖੜਕਾ ਦਿੰਦੇ ਮੌਲੀ ਬੂਆ ਖੋ ਕਰਦੇ ਆਉਂਦੇ ਨੇ ਸ਼ੁਕਰ ਹੈ ਨਿਕਲਿਆ ਤਵਜੋ ਹੈ ਮੇਰੇ ਤੁਸੀਂ ਬੜੇ ਅੱਛੇ ਲੋਕ ਮੈਂ ਆਪਣੇ ਇਲਾਕੇ ਦੀ ਬਾਤ ਕਰਨਾ ਪਿਆ ਹਜ਼ਰਾਤ ਤਵਜੋ ਅੱਲਾ ਵਾਸਤੇ ਗੱਲ ਸਮਝਣੀ ਕੋਈ ਗੱਲ ਜਿਹਨੂੰ ਆਪਣੇ ਘਰ ਕੋ ਨਹੀਂ ਨਾ ਅਖਤਿਆਰ ਉਹ ਫੀਤਾ ਲੈ ਕੇ ਬੰਨੀਆਂ ਪੈ ਪਾਉਂਦਾ ਅਹਿਲੇ ਬੈਤ ਨੇ ਅਹਿਲੇ ਬੈਤ ਨੇ ਅਹਿਲੇ ਬੈਤ ਨੇ ਉਹ ਜੱਲੂ ਬਹਿਸ ਨਹੀਂ ਮੈਂ ਕਰਦਾ ਇੱਕ ਮਸਲਾ ਸਮਝਾਉਣਾ ਹਜ਼ਰਾਤ ਜਿਹਨੂੰ ਤੂੰ ਆਪਣੇ ਘਰੋਂ ਨਹੀਂ ਕੱਢ ਸਕਦਾ ਰਸੂਲ ਦੇ ਘਰੋਂ ਕਿਉਂ ਕੱਢਣਾ ਨਹੀਂ ਸਮਝ ਆਈ ਜਿਹਨੂੰ ਤੂੰ ਆਪਣੇ ਘਰੋਂ ਨਹੀਂ ਕੱਢ ਸਕਦਾ ਇਕੱਠੇ ਸੁੱਟਦੇ ਇੰਜੀ ਸਾਨੂੰ ਲੋਕ ਦਿੰਦੇ ਨੇ ਬਹਿ ਜਾ ਉਹ ਇੰਨੀ ਵਾਰੀ ਵਾਰੀ ਦਿੰਦੇ ਨੇ ਕਹਿੰਦੇ ਤੈਨੂੰ ਵੀ ਇੰਜੀ ਦੇਣਾ ਇਕੱਠੇ ਰੱਖ ਛੱਡੋ ਤਵੱਜੋ ਹੈ ਮੇਰੇ ਵੱਲ ਉਹ ਇੰਜ ਕਰਨ ਦੀ ਕਿਹੜੀ ਲੋੜ ਆਰਾਮ ਨਾਲ ਹੌਸਲਾ ਜੀ ਤਾਂ ਪੈਂਦਾ ਰੱਖ ਦੇਵੋ ਨਹੀਂ ਹੌਸਲਾ ਪੈਂਦਾ ਜੇਬ ਚ ਪਾ ਲਓ ਦੇਣ ਵਾਲੇ ਤੇ ਵੀ ਖੁਸ਼ ਨਾ ਦੇਣ ਵਾਲੇ ਤੇ ਵੀ ਖੁਸ਼ ਫਿਰ ਸੱਦੋ ਕਿ ਟਾਈਮ ਹੋਇਆ ਫਿਰ ਆ ਜਾਂਗਾ ਜਿਹਦੇ ਕੋਲ ਨਹੀਂ ਪੈਸੇ ਉਹਦੇ ਕੋਲ ਵੀ ਆ ਜਾਂਗਾ ਮੇਰਾ ਬਾਬਾ ਟੱਬਰ ਕੁਰਬਾਨ ਕਰ ਸਕਦਾ ਮੈਂ ਤੁਹਾਨੂੰ ਵਾਦ ਨਹੀਂ ਸੁਣਾ ਸਕਦਾ ਮੋਈ ਸਾਹਿਬ ਸੁਭਾਣਾ ਦਾ ਕਿਹਾ ਮਾਸ਼ਾ ਅੱਲਾ ਨੇਕ ਆਦਮੀ ਬੈਠੇ ਮਾਸ਼ਾ ਅੱਲਾ ਮਜ਼ਾ ਆਇਆ ਵੇਖਣ ਤੇ ਨੇਕ ਦੁਆ ਕਰਿਆ ਕਰੋ ਮੇਰੇ ਵਾਸਤੇ ਉੱਚੀ ਬੋਲੋ ਪਰ ਤਵਜੋ ਹੈ ਉਹ ਜਿਹਨੂੰ ਆਪਣੇ ਘਰੋਂ ਨਹੀਂ ਕੱਢ ਸਕਦਾ ਦੇਖੋ ਉਲਮਾ ਬੈਠੇ ਨੇ ਜਨਾਬ ਅਗਰ ਸਾਫ਼ ਸੁਥਰਾ ਆਵ ਜੀ ਮਸਕਨ ਸੁਕਨ ਵੀ ਬੁਲਾ ਇਹ ਫਿਰ ਔਖਾ ਕੰਮ ਹੋ ਜਾਣਾ ਤੇ ਸਾਦੀ ਜੀ ਗੱਲ ਨਾ ਕਰਾਂ ਇੱਥੇ ਬੰਦਾ ਉੱਠ ਕੇ ਖਲੋ ਕੇ ਮੈਨੂੰ ਆਖੇ ਕਿ ਮੇਰੀ ਅੰਮਾ ਦਾ ਮੇਰੇ ਘਰ ਨਾਲ ਕੋਈ ਤਲਕ ਨਹੀਂ
नहीं समझ आई मैं क्या क्या आंदे मां की शान बड़ी सुनी है चलो अब्बे नूं उठ के कह दे ये भी स्टंट नवा सुने मां की शान प्यो की भी बड़ी आ मां पेश कर लगा प्यो नूं भी पेश कर ओदी भी शान बयान कर बिल वालिदैने सारा मां नाराज हो गई तां भी कख नहीं रहना जे प्यो नाराज हो गया मुश्कात दी हदीस अज की दी कमरी वाले की पता लगता है ਇੱਥੇ ਰੱਬ ਰਾਜ਼ੀ ਹੈ ਕਿ ਨਹੀਂ ਫਰਮਾ ਪਤਾ ਕਰੋ ਇਹਦਾ ਅੱਬਾ ਇੱਥੇ ਰਾਜ਼ੀ ਹੈ ਤੇ ਰੱਬ ਰਾਜ਼ੀ ਹੈ ਅੱਲਾ ਮਾਂ ਦੀ ਵੀ ਤੇ ਪਿਓ ਦੀ ਵੀ ਦੋਹਾਂ ਦੀ ਖਿਦਮਤ ਦੀ ਤੋਫੀਕ ਤਾ ਫਰਮਾਏ ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤੇ 2 ਮਿੰਟ ਮਜ਼ੂ ਛੱਡ ਦਿਆਂ ਬੋਲੋ ਗੱਲ ਤੁਹਾਨੂੰ ਚੰਗੀ ਸੁਣਾਵਾਂਗਾ ਅੱਛਾ ਮੈਂ ਫਜਰ ਦੀ ਕੋਈ ਨਾ ਪੜ੍ਹੀ ਹੋਵੇ ਜ਼ੋਹਰ ਵੀ ਕੋਈ ਨਾ ਪੜ੍ਹਾਂ ਅਸਰ ਵੀ ਨਾ ਪੜ੍ਹਾਂ ਮਗਰਬ ਵੀ ਨਾ ਪੜਾਂ ਇਸ਼ਾ ਵੀ ਨਾ ਪੜਾਂ ਤੇ ਸਰਵੀ ਵਾਲੇ ਤਜਦ ਪੜ ਲਾਂ ਸਵਾਬ ਹੋਏਗਾ ਬੜੀ ਮਿਹਰਬਾਨੀ ਕਰੋ ਸਵਾਬ ਹੋਏਗਾ ਕਿਉਂ ਮੈਂ ਨਫਲ ਪੜੇ ਤੁਸੀਂ ਆਖੋਗੇ ਸ਼ਾਹਰੀ ਫਰਜ਼ ਤੇ ਪੜਦੇ ਕੋਈ ਨਹੀਂ ਪਾਏ ਤੇ ਨਫਲਾਂ ਨੂੰ ਡੜੇ ਹੋ ਨਫਲ ਤੇ ਉਹ ਪੜੇ ਜਿਹੜਾ ਪਹਿਲਾਂ ਫਰਜ਼ ਪੂਰੇ ਕਰੇ ਔਲੀਆ ਅੱਲਾਹ ਦੇ ਦਰਾਂ ਤੇ ਜਾਣੇ ਆ ਤੇ ਜਾਂਦੀਆਂ ਰਹਿਣਾ ਔਲੀ ਅੱਲਾ ਦਾ ਬੇਅਦਬ ਜਿਹੜਾ ਬਦਬਖਤ ਤੇ ਬਦਨਸੀਬ ਹੈ ਔਲੀ ਅੱਲਾ ਦਾ ਬੇਅਦਬ ਕੁੱਤੇ ਨਾਲ ਬੈਠਾ ਹੈ ਮੇਰਾ ਕੀਦਾ ਹੈ ਅਸੀਂ ਔਲੀ ਅੱਲਾ ਦੇ ਮਜ਼ਾਰਾਂ ਤੇ ਜਾਣਾ ਪਰ ਤੈਨੂੰ ਕਿੰਨੇ ਆਖੇ ਮਜ਼ਾਰ ਤੇ ਜਾਣਾ ਫਰਜ਼ ਹੈ ਪੀਰ ਕੋਲ ਜਾਣਾ ਫਰਜ਼ ਹੈ ਬੈਤ ਕਰਨਾ ਫਰਜ਼ ਹੈ ਉਸ ਤੇ ਜਾਣਾ ਫਰਜ਼ ਹੈ ਜਿਹੜੇ ਕੰਮ ਫਰਜ਼ ਨਹੀਂ ਉਹ ਪਹਿਲਾਂ ਕਰਨਾ ਮਾਪਿਆਂ ਦੀ ਖਿਦਮਤ ਤੇ ਅਦਬ ਰੱਬ ਨੇ ਤੇਰੇ ਤੇ ਫਰਜ਼ ਕਰ ਛੱਡਿਆ ਪਹਿਲਾਂ ਪਹਿਲਾਂ ਇਹ ਫਰਜ਼ ਪੂਰੇ ਕਰ ਫਿਰ ਪੀਰ ਕੋਲ ਜਾ ਫਿਰ ਤੈਨੂੰ ਫੈਜ ਮਿਲੇਗਾ ਅਗਰ ਮਾਂ ਬਾਪ ਦੀ ਖਿਦਮਤ ਤੇ ਅਦਬ ਨਾ ਕੀਤਾ ਤੇ ਭਾਵੇਂ ਸਾਰੀ ਜ਼ਿੰਦਗੀ ਮਦੀਨੇ ਬੈਠਾ ਰਹੋ ਤੈਨੂੰ ਕੱਖ ਨਹੀਂ ਲੱਭਣਾ ਯਾਦ ਰੱਖਿਆ ਜੀ ਪਹਿਲੇ ਮਾਂ ਬਾਪ ਨੇ ਕਬੀਰਾ ਗੁਨਾਹ ਹੈ ਲੈਲਤੁਲ ਕਦਰ ਸ਼ਬੇ ਕਦਰ ਵੀ ਉਸ ਬੰਦੇ ਦੀ ਦੁਆ ਕਬੂਲ ਨਹੀਂ ਯਾਰ ਛੱਡੋ ਇੱਕ ਇਸ਼ਾਰਾ ਕਰ ਦੇਣਾ ਬਾਤ ਲੰਬੀ ਨਾ ਹੋ ਜਾਏ ਹਜ਼ੂਰ ਦੇ ਆਕੇ ਬੈਤ ਕੀਤੀ ਹੋਵੇ ਇਹ ਹਜ਼ੂਰ ਫਰਮਾਨ ਦੀ ਮਾਂ ਨੂੰ ਸੱਦੋ ਹੁਣ ਜਿਹੜਾ ਪੱਥਰਾਂ ਕੋਲੋਂ ਪੜ੍ਹਾ ਸਕਦਾ ਸੀ ਆਪ ਨਹੀਂ ਸੀ ਪੜ੍ਹਾ ਸਕਦਾ ਪਰ ਪਤਾ ਲੱਗੇ ਕਿਆਮਤ ਤੱਕ ਨਬੀ ਵੀ ਕਰਮ ਉਹ ਤੇ ਕਰਦਾ ਜਿਹਦੇ ਮਾਪੇ ਰਾਜ਼ੀ ਤੇ ਜਨਾਜ਼ਾ ਪੜ੍ਹਾ ਕੇ ਹਜ਼ੂਰ ਨੇ ਫਰਮਾਇਆ ਕਿ ਪੁੱਛੋ ਇਹਨਾਂ ਨੂੰ ਮੇਰੇ ਸਾਹਬਾ ਉਹਨੂੰ ਮਰਦ ਕਲਮਾ ਨਸੀਬ ਨਹੀਂ ਹੋਣਾ ਜਿਹਦੇ ਮਾਂ ਬਾਪ ਨਾਰਾਜ਼ ਹੋ ਗਏ ਜਿਹਦੀ ਮਾਂ ਨਾਰਾਜ਼ ਹੋ ਗਈ ਇਹ ਗੱਲਾਂ ਵਿੱਚ ਮੈਂ ਕਰਦਾ ਰਹਿਣਾ ਔਰ ਮੈਂ ਮਰੀਆਂ ਦਾ ਮੁਨਕਰ ਨਹੀਂ ਮੈਂ ਔਲੀ ਅੱਲਾ ਦਾ ਨੌਕਰ ਤੇ ਖਾਦਮ ਮਗਰ ਮਸਲਾ ਜਿਹੜਾ ਸਹੀ ਹੋਏ ਪਹਿਲੇ ਫਰਜ਼ ਪੂਰੇ ਕਰੋ ਤੋ ਮਿਹਨਤ ਕਰ ਰਿਹਾ ਇੱਥੇ ਕੋਈ ਬੰਦਾ ਉੱਠ ਕੇ ਮੈਨੂੰ ਕਵੇ ਕਿ ਮੇਰੀ ਮਾਂ ਦਾ ਮੇਰੇ ਘਰ ਨਾਲ ਕੋਈ ਤਲਕ ਨਹੀਂ ਕੋਈ ਉੱਠੋ ਤੁਹਾਡੇ ਚੋਂ ਮੈਨੂੰ ਆਖੇ ਮੇਰੇ ਅੱਬੇ ਦਾ ਮੇਰੇ ਘਰ ਨਾਲ ਕੋਈ ਤਲਕ ਨਹੀਂ ਕੋਈ ਕਵੇਗਾ ਉਹ ਬੋਲੋ ਤੇ ਸਹੀ ਤੇ ਤੇਰੇ ਮਾਂ ਬਾਪ ਦਾ ਘਰ ਨਾਲ ਤਲਕ ਹੈ ਤੇ ਮਦੀਨੇ ਵਾਲੇ ਦੇ ਮਾਂ ਬਾਪ ਦਾ ਘਰ ਨਾਲ ਕੋਈ ਤਲਕ ਨਹੀਂ ਸਵੇਲੇ ਇਸ ਵਾਸਤੇ ਵਾਲੇ ਬੈਠ ਚੋਂ ਕੱਢਣਾ ਕਿ ਮੰਨਣਾ ਨਾ ਪਵੇ ਉਹ ਕਾਰੇ ਇਹ ਨਬੀ ਦੀ ਮਾਂ ਏ ਉੱਥੇ ਕਦਮ ਲੱਗੇ ਨੇ ਤੇ ਪੂਰਾ ਰਸੂਲ ਏ ਤੈਨੂੰ ਕਿੰਨੇ ਮਸਲੇ ਦੱਸੇ ਨੇ ਜਿੱਥੇ ਕਦਮ ਲੱਗ ਜਾਣ ਉੱਥੇ ਪ੍ਰੀਤ ਨਹੀਂ ਆ ਸਕਦਾ ਜਿਹਦੇ ਬਦਨ ਚ ਮੱਛਲੀ ਜੰਨਤ ਮੇ ਜਾਏਗੀ ਮੱਛਲੀ ਜੰਨਤ ਮੇ ਜਾਏਗੀ ਮੈਂ ਆਖਿਆ ਜੀ ਇਮਾਮ ਮਸਜਿਦ ਉਹਨੇ ਆਖਿਆ ਨਹੀਂ ਕਿਸੇ ਦਰਸੇ ਕੁਰਾਨ ਦਿੰਦੀ ਹੈ ਨਹੀਂ ਕਿ ਤਬਲੀਗ ਦੌਰੇ ਤੇ ਗਈ ਹੈ ਨਹੀਂ ਇਸਕੇ ਬਤਨ ਮੇ ਕੁਛ ਵਕਤ ਯੂਨਸ ਅਲੈਹ ਸਲਾਮ ਰਹੇ ਅੱਛਾ ਜਿਸ ਬਤਨ ਚ ਯੂਨਸ ਅਲੈਹ ਸਲਾਮ ਹੈ ਹੁਣ ਉਹ ਤੇ ਜੰਨਤ ਚ ਜਾਏਗੀ ਜਿਹਦੇ ਬਤਨ ਚ ਸਾਰਿਆਂ ਨਬੀਆਂ ਦਾ ਨਬੀ ਹੋਵੇ ਉਹ ਸੁਭਾਨਾ ਕੀ ਮਕਾਮ ਕੁਰਾਨ ਦੀ ਇਹ ਕੈਦ ਨਹੀਂ ਮਿਲੇਗੀ ਤੁਹਾਨੂੰ ਅਹਲਨ ਸਾਲਨ ਮਰਹਬਾ ਜੀ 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 ਅਹਲਨ ਪੀਰ ਜੀ ਖੈਰ ਤਵਜੋ ਹੈ ਮੇਰੇ ਉਹ ਸੁਣ ਲਓ ਏ ਕੁਰਾਨ ਪਾਕ ਜੋ ਤੈਨੂੰ ਇੱਕ ਆਇਤ ਨਹੀਂ ਮਿਲਣੀ ਜਿਹਦਾ ਇਹ ਤਰਜਮਾ ਹੋਵੇ ਕਿ ਨਬੀ ਦੇ ਵਾਲਦਿਆਂ ਨੂੰ ਮੁਸਲਮਾਨ ਨਹੀਂ ਮੈਂ ਪੜ੍ਹਨ ਲੱਗਾ ਇਨਾ ਲਕਦ ਮੰਨੱਲਾਹੁ ਲਲ ਮੁਮਿਨੀਨਾ ਇਜ਼ਬਾ ਸਫੀਮ ਰਸੂਲਾ ਲਾਮ ਤਕੀਦਾ ਤੇ ਕਦ ਤਹਕੀਕ ਦਾ ਸ਼ੱਕ ਵੀ ਕੀਤਾ ਤੇ ਤੀਲਾ ਨਹੀਂ ਰਹਿਣਾ ਰੱਬ ਫਰਮਾਂਦਾ ਮੈਂ ਕੱਲਿਆ ਹੀ ਮੁਮਿਨਾ ਚ ਮੁਮਿਨਾ ਤੇ ਅਹਿਸਾਨ ਕੀਤਾ ਇਹ ਤੈਨੂੰ ਮੰਨਣਾ ਪੈਣਾ ਹੁਣ ਤੁਸੀਂ ਸਮਝਿਆ ਜੇ ਮੈਂ ਕੀ ਆਖ ਲਗਾ ਹਜ਼ੂਰ ਆਏ ਵੀ ਮੁਮਿਨਾ ਚ ਨੇ ਰੇ ਵੀ ਮੁਮਿਨਾ ਚ ਨੇ ਮੌਜੂਦ ਵੀ ਮੁਮਿਨਾ ਚ ਨੇ
समझ आई जे मैं की कह गया? उठ के बोले ने, मैं पता लगे मेरी बात समझ रहे हो। हजूर आए भी मोमना च, रहे भी मोमना च, मौजूद भी मोमना च। जा के अपने मां बाप नाले बैठ चो, कड पहला ते फिर नबी दे वालदैन नु कड्डी, तेरी ते मन नबी दे वालदैन नाले बैठ। एक गल ते भी लग रही है ना कि जिंदगी मुक सकदी है, तुम गल दी समझ आ गई, हुण मैं अगली कर लगा। ला भी हुण कम नहीं डाढा जे, कईयां दे रंग खट्टे हो जाणे जिहड़ी मैं गल कर लगा। ऐदा की हो जांदा जदों मैं मसला करना, ऐदा रंग खट्टा हो जांदा, कई जना फर्क नहीं लग पैंदा। हुण वेखो तुहाडा की बणदा, कोई शेर दलेर बंदा तिल गुरदे वाला साडे लग जांदे ने, शेर दलेर तिल गुरदे वाला कोई बंदा लिया जिहड़ा मैनूं उठ के कवे के मेरी बीवी आले बैत नहीं। अल्लाह की कसम दसो, चुप किते ने कि किन्नी दहशत इस नां च। अल्लाह के मसला पुछिया, ऐसे तबलीग बात कर रहे मेरे दोस्तों, अल्लाह वास्ते सुन लो, मेरे को कोई कुफर शिरक की मशीन नहीं, तबलीग या इबादत बस। 44 साल में किसी को गाल नहीं कटी, रब की बारगाह इबादत की, यार तकरीर उन्ना चिर करा जिन्ना चिर सच्ची गल करा। ऐसे बंदा उठे कोई चंगा दलेर जेड़ा मैनू कह दे के मेरी बीवी आले बैत नहीं, मेरी बीवी घर वाली नहीं, वेखो सुभान अल्लाह भी नहीं आते हो इन्ना रोब जे। हाँ जी, शाह साहब का नारा मारो, ए जिगर गोश है शेख अल कुरान हजरत किबला फखरे जदात ईद सैयद जामे मनकूल व मकूल, मकूली बंदा मैं अपनी नजर एक ही सैयद वेखे ये उन्होंने प्यारे साहबजादे मेरे भाई हजरत ईद सैयद रियाज हुसैन शाह रियाज हसन शाह साहब खुश रहो आबाद रहो। दो सैयद इकट्ठे आ गए वेल सलूक नाल बैठे हजरत आ जाओ हजूर मसला की तरह और लिया कोई दलेर दिया बंदा जेड़ा मैनु आखे मेरी बीवी घर वाली नहीं, मेरी बीवी आले बैत नहीं। अच्छा जदों आना पे कुछ चुप कर रही है नहीं एटी दे या जे एड़ा भी ना समुंदा असी बुड्ढे आ विच बैठे वड्डे वड्डे टैगर ने बाकी छोटे छोटे रह गए ने वारी आ जानी है परो ला इलाहा तेनू समझ आवे बीवी आले बैत नहीं। पर मशरक तो लगे मगरब तक, शमाल तो लगे जनूब तक फिरो, कोई मौलवी साहब लिख नहीं देंगे मेरी बीवी घर वाली नहीं आले बैत नहीं। ये बीवी होवे जी मां की मर्जी ना निकाह होएगा, ये बीवी होवे तो मामा मां बाप की मर्जी ना निकाह होएगा, ये वो बीवी है नानकियां दादकियां नाल दोस्तों बाप ने मशवरा करके निकाह किया होएगा, इनू ते कोई नहीं कहता घर वाली नहीं। मेरे लोगो बुजुर्गो मेरे भाईओ कि उन्हू आले बैत चो किवें कढ़ना है, मेरे नबी ने फरमाया लोगो जिते मैं तियां दे निकाह कीते मैं अपने कीते, मैं अपनी मर्जी नहीं कीती, मैं उत्थे निकाह कीता जिते रब ने हुक्म फरमाया होया है। अच्छा बोलो इते लिख के दे मेरी बीवी आले बैत नहीं, बाला आखना अगर तू ही भजा इत तू तो छड़ती असा मां तो नहीं छड़नी, बाला तेन घर कड़न है। एक जुमला कहन लगा वो इस वास्ते भी पढ़े लिखे ने माशाला ते शाहरी आ गए ने बड़े जने के पुत्र ने अल्लाह करोड़ा राम का करे मेरे मेरे भी बुजुर्ग सन हजरत साहब भी कल कहन लगा तुहानू नाम ही समझ आई उस मान कह छड़िया सुनिए जिदे वास्ते ऐत आई होवे ना मैं तुहाडे मुंह कर गल कर लगा जिदे वास्ते ऐत आई होवे ना
ਉਹਨੂੰ ਅਜਮਾਏ ਉਮਤ ਦੀ ਅਹਿਲੇ ਬੈਤ ਚੋਂ ਨਹੀਂ ਕੱਢ ਸਕਦਾ। ਤਕਰੀਰ ਮੈਂ ਕਰ ਦਿੱਤੀ ਹੁਣ ਇਦੋਂ ਤੱਕ ਹੀ ਆਖਾਂ ਤੁਹਾਨੂੰ ਸਮਝ ਨਹੀਂ ਆਈ ਸਵਾਲ ਰੱਖੋ। ਆਂਦੇ ਨੇ ਫਲਾਂ ਮਸਲੇ ਤੇ ਜਮਾਏ ਉਮਤ ਹੈ, ਸਾਰੀ ਦੁਨੀਆ ਇੱਕ ਪਾਸੇ ਹੋਵੇ ਜਿਹਦੇ ਵਾਸਤੇ ਐਤ ਆਈ ਹੈ, ਕਿਸੇ ਨੂੰ ਕੋਈ ਇਖਤਿਆਰ ਨਹੀਂ। ਬਾਈਆਂ ਸਪਾਰਾ ਕੱਲ ਪਰਸੋਂ ਤਰਸੋਂ ਅੱਲਾ ਵਾਸਤੇ ਕੁਰਾਨ ਪੜ੍ਹ ਲਿਆ ਜੇ ਕੋਈ ਤਰਜਮੇ ਵਾਲਾ, ਇਹ ਸਾਰੀਆਂ ਐਤਾਂ ਅਜ਼ਵਾਜ ਰਸੂਲ ਵਾਸਤੇ ਆਈਆਂ ਨੇ। ਬਾਕੀ ਜਿੰਨੇ ਵੀ ਅਹਿਲੇ ਬੈਤ ਨੇ ਉਹ ਦਲਾਇਲ ਸਈਆ ਦੇ ਤਹਿਤ ਨੇ, ਅਹਿਲੇ ਬੈਤ ਕੁਰਾਨ ਚੋਂ ਅਜ਼ਵਾਜ ਰਸੂਲ ਨੇ ਬਦਰਜੇ ਉਲਾ ਅਜ਼ਵਾਜ ਰਸੂਲ ਅਹਿਲੇ ਬੈਤ। ਬਾਕੀ ਦਲੀਲ ਸਹੀ ਹੈ, ਨਹੀਂ ਵੀ ਸਮਝ ਆਈ ਮੈਂ ਕਹੀ ਸੁਭਾਣ ਰੱਖੋ, ਸਿਆਹ ਕੋ ਸੁਭਾ ਕੋ ਛੋੜੋਗੇ ਗੁਮਰਾਹ ਹੋ ਜਾਓਗੇ। ਇਹ ਮਸਲਾ ਹੈ। ਸਾਦੀ ਜੀ ਗੱਲ ਮੈਂ ਕੀਤੀ ਆਪਣੀ ਬੀਵੀ ਨੂੰ, ਆਖਾਂ ਮੇਰੀ ਘਰ ਵਾਲੀ ਲਈ ਮੇਰੇ ਦੋਸਤੋ ਬਜ਼ੁਰਗੋ ਚੱਜ ਨਹੀਂ ਤਕਰੀਰ ਕਰਨ ਦਾ, ਚਲੋ ਕੋਸ਼ਿਸ਼ ਕਰ ਰਹੇ ਹੋ ਤੁਹਾਨੂੰ ਮਸਲਾ ਸਮਝਾਵਾਂ। ਅੱਲਾ ਦੀ ਕਸਮ ਸੱਚਾ ਮਸਲਾ ਤੁਹਾਨੂੰ ਸੁਣਾਉਂਦਾ ਪਿਆ ਮੈਂ ਜੀ। ਅੱਛਾ ਤੁਹਾਨੂੰ ਨਾ ਸੁਣੋ, ਮੈਂ ਇਬਰਾਹੀਮ ਅਲੈਹਿਸ ਸਲਾਮ ਦੀ ਬੀਵੀ ਦਾ ਜ਼ਿਕਰ ਕਰਨ ਲੱਗਾ ਕੁਰਾਨ ਚੋਂ, ਇਹ ਲਫ਼ਜ਼ ਸੁਣਿਆ ਨੇ ਕੁਰਾਨ ਦੇ ਇਬਰਾਹੀਮ ਅਲੈਹਿਸ ਸਲਾਮ ਉਹ ਜਿਹਦੇ ਬੱਚੇ ਦੀ ਉਹ ਵਾਕਿਆ ਨਹੀਂ ਬਿਆਨ ਕਰਨਾ ਮੈਂ ਹਜ਼ਰਤ ਸਾਹਿਬ। ਅੱਲਾ ਫਰਮਾਂਦਾ ਕਾਲੂ ਅਤਾ ਜਬੀਨਾ ਮਿਨ ਅਮਰਿਲਾਹ ਰਹਿਮਤੁਲਾਹ ਵਬਰਕਾਤਹੁ ਅਲੈਕੁਮ ਅਹਲਲ ਬੈਤ, ਅਹਲਲ ਬੈਤ ਇਬਰਾਹੀਮ ਦੀ ਬੀਵੀ ਅਹਲਲ ਬੈਤ ਇਨਹੁ ਹਮੀਦੁ ਮਜੀਦ। ਸਾਹਮਣੇ ਆ ਗਈ ਬਿਆਨ ਕਰ ਦਿੰਦਾ ਵਾ ਇਹਦੇ ਬਰਕਤ ਦੇ ਵਾਲਾ ਤਵਜੋ ਕਰੋ। ਉਮਲ ਮੋਮਨੀਨ ਖਦੀਜਾ ਤੁਲ ਕੁਬਰਾ ਰਜ਼ੀਅੱਲਾਹ ਤਾਲਾ ਫਰਮਾਉਂਦੀਆਂ ਨੇ, ਮੈਂ ਹਰ ਬੈਠੀ ਹੋਈ ਆ, ਮੈਨੂੰ ਪਤਾ ਲੱਗਾ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਤਸ਼ਰੀਫ ਲਿਆਉਂਦੇ ਨੇ ਪਏ। ਮੈਂ ਆਪਣੇ ਚੱਕਪਾਲ ਵਾਸਤੇ ਦਰਵਾਜ਼ੇ ਤੇ ਗਈ, ਗੇਟ ਤੇ ਗਈ, ਆਪਨੇ ਦਰਵਾਜ਼ਾ ਖੋਲਿਆ, ਕਦਮ ਮੁਬਾਰਕ ਅੱਗੇ ਰੱਖਿਆ, ਸਾਹਮਣੇ ਮੂਮਨਾਂ ਦੀ ਮਾਂ ਹੈ, ਆਪਨੇ ਫਰਮਾਇਆ ਅਸਲਾਮੁ ਅਲੈਕੁਮ ਯਾ ਅਹਲਲ ਬੈਤ। ਜਾਣੇ ਮੁਸਤਫਾ ਸੈਯਦ ਅਲੌਲੀਆ ਸੈਯਦ ਅਲੌਲੀਆ ਇਮਾਮ ਅਲੌਲੀਆ ਮਲੂਦੇ ਕਾਬਾ ਮਿਆਣਿਓ ਮਲੂਦੇ ਕਾਬਾ ਸ਼ਰੀਆ ਖਾਣ ਵਾਲਿਓ ਸਦਕੇ ਦੀਆ ਮਲੂਦੇ ਕਾਬਾ ਪਰਗੁਰਦਾ ਯਾ ਗੋਸ਼ੇ ਨਬੂਵਤ ਅਨਫੁਸਨਾ ਵਾਨਫੁਸਕਮ ਮੌਲਾ ਕਾਇਨਾਤ ਮੌਲਾ ਕਾਇਨਾਤ ਮੌਲਾ ਮੁਸਕਲ ਕੁਸ਼ਾ ਅਹਲੇ ਬੈਤ ਨੇ ਸੈਯਦਾ ਤੈਯਬਾ ਤਾਹਿਰਾ ਆਬਿਦਾ ਜ਼ਾਹਿਦਾ ਸ਼ਾਕਿਰਾ ਸਾਬਿਰਾ ਸਾਲਿਹਾ ਫਕੀਹਾ ਮੁਹੱਦਿਸਾ ਮੁਨੱਵਰਾ ਸਾਇਮਾ ਨੂਰ ਚਸ਼ਮ ਰਹਿਮਤ ਲਿਲ ਆਲਮੀਨ ਮਲਕੇ ਫਰਦੋਸ ਤੇ ਬਰੀ ਅਹਲੇ ਬੈਤ ਹਸਨੈਨ ਕਰੀਮੈਨ ਤੈਯਬੈਨ ਤਾਹਿਰੈਨ ਮੁਨੀਰੈਨ ਮੌਲਾ ਹਸਨ ਮੌਲਾ ਹੁਸੈਨ ਅਹਲੇ ਬੈਤ ਅਜੇ ਮੁੱਕੇ ਨਹੀਂ ਸਾਰੀਆਂ ਧੀਆਂ ਅਹਲੇ ਬੈਤ ਸਾਹਿਬਜ਼ਾਦੇ ਅਹਲੇ ਬੈਤ ਮੁੱਕੇ ਅਜੇ ਵੀ ਨਹੀਂ ਅੱਬਾਸ ਵੀ ਅਹਲੇ ਬੈਤ ਸਲਮਾਨ ਫਾਰਸੀ ਵੀ ਅਹਲੇ ਬੈਤ ਪਾਕ ਸਾਨੂੰ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਹਰ ਨਿਸਬਤ ਦਾ ਇਹਤਰਾਮ ਕਰਨ ਦੀ ਤੋਫੀਕ ਦਿੱਤਾ।
ਮਰਕਤ ਜੀ ਦਾ ਹਜ਼ੂਰ ਦੀ ਰਾਤ ਹੈ ਨਾ, ਉਹ ਵਿੱਦ ਹੁੰਦਾ ਹੀ ਨਹੀਂ। ਤੁਹਾਨੂੰ ਕੋਈ ਨਹੀਂ ਸਮਝ ਆਈ ਮੈਂ ਕੀ ਆਖਿਆ? ਜਿਹਦਾ ਮਰਕਤ ਹਜ਼ੂਰ ਦੀ ਰਾਤ ਹੈ ਨਾ, ਉਹ ਵਿੱਦ ਨਹੀਂ ਹੁੰਦਾ। ਹਜ਼ਰਤ ਸਾਹਿਬ ਦਾ ਮੁਰੀਦ ਰਿਆਜ਼ੁਲ ਸਾਹਿਬ ਦਾ ਬੇਦਬ ਕਿਵੇਂ ਹੋ ਸਕਦਾ? ਪੀਰ ਜ਼ਬੈਰ ਸ਼ਾਹ ਸਾਹਿਬ ਰਾਮਤੁਲ ਦਾ ਮੁਰੀਦ ਇਹਨਾਂ ਦੇ ਘਰਦਿਆਂ ਦਾ ਬੇਦਬ ਕਿਵੇਂ ਹੋ ਸਕਦਾ? ਇਹਨਾਂ ਦੇ ਬੱਚਿਆਂ ਦਾ ਦੁਸ਼ਮਣ ਕਿਵੇਂ ਹੋ ਸਕਦਾ? ਕਿਤੇ ਦਿੱਤੀਆਂ ਲਈ ਉੱਥੇ ਦੁਸ਼ਮਣ ਕਿਵੇਂ ਹੋ ਸਕਦਾ ਹੈ? ਤੇ ਨਾ ਸ਼ਾਹ ਸਾਹਿਬ ਨੂੰ ਕਬੂਲ ਹੀ ਕਰਨਗੇ? ਹਜ਼ੂਰ ਦੇ ਮੰਨਣ ਵਾਲਾ ਵਾਲਦੈਨ ਕਿਹਦੇ ਨੇ? ਹਜ਼ੂਰ ਦੇ ਅਸਾਬ ਕਿਹਦੇ ਨੇ? ਹਜ਼ੂਰ ਦੇ ਅਜ਼ਵਾਜ ਕਿਹਦੀਆਂ ਨੇ? ਹਜ਼ੂਰ ਦੀਆਂ ਔਲਾਦ ਕਿਹਦੀ ਹੈ? ਗਲਤ ਫਿਰ ਹਜ਼ੂਰ ਦੀ ਹੈ। ਸਾਰੇ ਆਖੋ ਨਾ ਅਲਹਮਦੁਲਿਲਾਹ, ਥੱਕੇ ਬੈਠੇ ਆਖ ਛੱਡੋ ਅਲਹਮਦੁਲਿਲਾਹ। ਅਹਿਲੇ ਸੁਨਨਤ ਵਾ ਜਮਾਤ ਕਿਸੇ ਦਾ ਬੇਅਦਬ ਤੇ ਗੁਸਤਾਖ ਨਹੀਂ। ਮੇਰੇ ਆਲਾ ਹਜ਼ਰਤ ਅਜ਼ੀਮ ਉਲ ਬਰਕਤ ਮੁਜੱਦਦ ਦੇ ਦੀਨ ਮਿਲਤ ਇਮਾਮ ਮੌਲਾਨਾ ਸ਼ਾਮ ਗਰਦ ਬਰੇਲਵੀ ਰahmatullah ਅਲੇ ਇਸ ਹੱਦ ਤੱਕ ਤੁਹਾਨੂੰ ਅਕੀਦਤ ਸਗਾਈਏ, ਮੁਹੱਬਤ ਸੁਣਾਈਏ। ਆ ਫਰਮਾਨ ਨੇ ਸਰ ਪੇ ਰੱਖੀ ਨੇਕੋ ਮਿਲ ਜਾਏ ਅਗਰ ਨਾਲੇ ਪਾ ਸਰ ਪੇ ਰੱਖ ਮਿਲ ਜਾਏ ਬੜੀ ਸੋਹਣੀ ਨਾਤ ਪੜਦਾ ਸੀ। ਇੱਕ ਸ਼ੇਰ ਪੜਨਾ ਚਾਹਨਾ, ਅਕੀਦਤ ਇੰਤਹਾ ਵੇਖੋ ਨਾਲੇ ਰੋਣਾ। ਤੈਨੂੰ ਚੁੰਮ ਚੁੰਮ ਤੈਨੂੰ ਚੁੰਮ ਚੁੰਮ ਅੱਖਾਂ ਦੇ ਨਾਲ ਲਾਵਾਂ ਸਦਕਰੇ ਜਾਵਾਂ ਤੈਨੂੰ ਚੁੰਮ ਪੜੋ ਤੈਨੂੰ ਚੁੰਮ ਚੁੰਮ ਅੱਖਾਂ ਦੇ ਨਾਲ ਜਿਹੜਾ ਪੜਦਾ ਪਿਆਲਾ ਮਦੀਨੇ ਪਾਕ ਤੋਂ ਪੁਛਾਏ ਬੁੱਢਾ ਬਿਮਾਰ ਹੈ ਸਤਵਰ ਜਵਾਨ ਮਦੀਨੇ ਨਾਲ ਪੜੋ ਜਿਹੜਾ ਮੇਰੇ ਕਹਿਣ ਤੇ ਪੜਦਾ ਉਹਨੇ ਪੜੋ ਹਜ਼ੂਰ ਦਾ ਗੁਲਾਮ ਬਣ ਕੇ ਪੜੇ ਤੈਨੂੰ ਚੁੰਮ ਚੁੰਮ ਅੱਖਾਂ ਦੇ ਨਾਲ ਲਾਵਾਂ ਸਦਕਰੇ ਜਾ ਇੰਜਾ ਚੁੱਕੇ ਬੋਲਣਗੇ ਨੀ ਮਿਤੀ ਏ ਨੀ ਮਿਟੀ ਏ ਨੀ ਮਿਟੀ ਏ ਨੀ ਮੈਂ ਨੀ ਮੈਂ ਤੈਨੂੰ
तेनूं नी मिटिए आबे तत्हीर
نجابت بیلا تین وی پڑھو اسرے یاد پھر پڑھو اسرے یاد ہوں آ گئی گل تے اک ادھے منٹ میں بھی کر دینی کوئی نہ کوئی فتنہ میانے چھڑ دے بحث والی کوئی گل نہیں اللہ دے فکر مند نے پایا جس کی آ رہا داس سنت مصطفیٰ ایز اے پیر طریقت پہ لاکھوں سلام پیرے طریقے تے لکھاں سلام تے جی جتیاں چومن والے پیر بن گئے او حسین تے سلام صدقے دی سریا ککھ اے وی نری نری لڑائی نری لڑائی حضرت صاحب ڈر ہوندا مینوں ہن اے شوبھا او جے جنوں نہ تو مطمئن کر سکے اونے دی برکات نہ مل جائے جے کوئی سپیکر دے اے شوبھا او ہے جنوں نہ کو مطمئن کر سکے نہ کر سکنا نہ ہونا جاؤ سلام علیکم کہہ دے کیوں نہ کوئی اختلافی مسئلہ نہیں ہے آبِ تطہیر سے جس میں پودے جمے پڑھ لو اس ریاض نجابت پہ لام اس ریاض نجابت پہ بلکہ میرا دل کر دے میں علامہ اقبال کا کلام پڑھا جن نے سنا ان کر کے آپ کو سنو یہ سید نے ہاتھ چینا نہ کیتا مجھے بڑا غصہ لگے گا میرے نزدیک اقبال کو جنت کا پروانہ ہے اندہ زہرا رت وجو ساری دنیا کعبے کا طواف کرتی ہے عقیدہ میرا بھی ہے دل بھی میرا ہے یہ جھوٹی گل کوئی نہیں پتہ نہیں میرا دل کرتا ہے لوگ کی کعبے دا طواف کرن میں تیری قبر دا طواف کر اچھا ایک گل میری کر دو پھر میں شعر پڑھنا شاہ جی بیٹھے علماء بیٹھے غور نہ سنیا جی حضرت توجہ ہے میرے غور نہ سن رہے ہو مولوی صاحب نو پوچھو مولوی جی وہ سبز گنبد دے تھلے جڑی اتنی کو جگہ ہے جتھے انج نبی پاک دی جسم پاک ہے جسم اطہر ہے او دی شان کی ہے سارے مسلمان تن کہن گے او جگہ جتھے حضور دا جسم پاک ہے او کعبے تو وی اللہ ہے او عرش محلا تو وی اللہ ہے کیوں اوتھے نبی پاک دا جسم ہے اچھا تے پھر جلی آئے وی من جا یہ زمین دا ٹکڑا جتھے نبی پاک دا جسم مبارک ہے او کعبے تو اللہ ہے تے عرش تو اللہ ہے میں زمین دے ٹکڑے دی بات نہیں کردا پیا فاطمہ بدا تو منی اے جگر دا ٹکرائی حسن و منی حسین و منی بلکہ فرمایا لحم و کلامی جسم کا جسمی پتہ لگا اگر زمین دا ٹکرا کعبے تو آلے عرش تو آلے علی اتنا آلے زہرا اتنا آلے نے حسین پاک اتنا آلے نے کائنات دے علم تے سرج تے سوچ تخیل تے تصور تو ہی باہر نے انہاں دی شان یا خدا جانے یا مصطفیٰ دی
زمین کا ٹکڑا لے دے نہیں اللہ. اقبال کہندا ہے دل کردا تیری قبر. اقبال نے پوچھا کیوں, او واہ اقبال اللہ کروڑا رام نہ کرے. اندر ہر عورت دے تین طرف ہوندے, تین. پہلا پوچھا جاندا ہے دھی کی دی ہے, پھر طرف ہوندا ہے بیوی کی دی ہے, پھر طرف ہوندا ہے اے ماں کی دی ہے. ڈاکٹر اقبال کہندا میں پوری خدائی جے جے طرف ہے ہی کوئی نہیں. اقبال کہنا پہلا طرف نور چشم رحمت العالمین مشکل کشا شیرے. مولا علی دا نام چک کر لینا گرو کی سنت ہے. اسلامی بھائی ماشاءاللہ بڑے بڑے بیٹھے نے, ایک سنت نو زندہ کریے کتنا ثواب ہوندا ہے. سو شہیداں دا جدوں وی علی دا نام لو انج کر کر کیونکہ سارے نا پیر علی ہے. اے او پیرے جڑا عالم مروات دی فیض ونڈے, اے او پیرے جڑا عالم برزخ دی فیض ونڈے, اے او پیرے جڑا عالم دنیا تے دی فیض ونڈے. ولی ہوئی ہے جڑا علی دا غلام. اس واسطے صرف اہل سنت ولیاں نو مننے, اہل علی نو مننے, صرف اہل سنت. اے جننے نے سارے سنی ہوئی ہے. مولا علی مولا علی ڈیوٹی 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 میرے علی مہربانی مولا علی مولا علی مولا علی
دل کردا جی علی دا ذکر بات پڑھ لو مولا علی مولا مولا علی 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 مولا علی مولا علی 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 مولا علی میرے پیر پانچ واری آکھو میرے پیر مولا علی میرے پیر مولا علی میرے علی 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 سارے سنیا وضو کر کے لینڈو کہ نہیں سنیا مشکل کشا شیرے خدا ماریا مرکز پرکارے عشق ماریا نبیاں دے سردار دی بیوی ولیاں دے سردار دی چنچی نوجوان دے سردار ایک تے مینوں نہ مجھ متا سی شان فاطمہ تو اے تری جے مکھ بھی پانی سارا سارا ٹائم کافی ہو گیا تے دو تین گلاں تھوڑا مسئلے دیا دسیاں تھوڑا جا نظرانہ پیش کیتا ہے اللہ پاک تہاڈا اہتمام انتظام قبول فرمائے وما علینا الا